परमै सहसा होवै
नूरे नजर हर्द आलम शाह शाह शहंशाह वालिये दो जहान सरवरे कायनात सारी मनुक्ता दे सांझे रहबर परम सम्मान जो साहिब सच्चे पातशाह धन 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 श्री गुरु ग्रंथ साहिब महाराज जी दी पावन पवित्र हजूरी दे अंदर सुभायमान गुरु प्यारे गुरु सवारे सतसंगी जनों सतगुरां दी अपार बख्शिश मेरामत हुई है और साईं दी नदरे इनायत दे नाल आप सारियां रूहां जुड़ मिल बैठ सतगुरां दे पावन पवित्र दरबार अंदर अमृत वेले दे दीवाना दियां हाजरियां भर रहे हो। आओ जिथे उस परवतगार दे फजल करम दा सदका सानू सारियां सतगुरां दी मुकद्दस गोद अंदर मिल बैठण दा इस सुभाग समा प्राप्त होया है। इस मिले हुए वक्त नूं उस मालिक दी इबादत गुरु की बात पा के और पाक गुरबाणी दी विचार राही सफल करन दा प्रयत्न करिए। अज जो अमृत वेले धन श्री गुरु ग्रंथ साहिब सच्चे पातशाह महाराज जी ने इस पावन अस्थान ते तख्त ते सुभायमान होके हुक्मनामा जो साड़ी झोली विच पाया है बख्शिश कीता है उस पावन वचन दी विचार दी प्रारंभता करन तो पहला करो कृपा बख्शो असीस सहबे कमाल कृपालु पिता बादशाह दरवेश पुत्रां दे दानी अमृत के दाते कादरे हरकार बिक सार यार हकरा गंजूर जुमला फैजे नूर बाजा वाले सतगुरु धन धन श्री गुरु गोबिंद सिंह साहिब जी द्वार बख्शिश कीती गई फतेह धन धन श्री गुरु ग्रंथ साहिब सच्चे पातशाह जी नूं बड़ी श्रद्धा भावना दे नाल दोवें हथ जोड़ बा अदब शीश झुकाउंदिआं होइआं बुलंद आवाज दे विच सारे आखो जी वाहिगुरु जी का खालसा वाहिगुरु जी की फतेह धन वाहे गुरु साहेब जियो श्लोक महला तीजा विण नामै सब भरम दे नित जग तोटा संसार मनमुख कर्म कमाणे होमे अंध गुबार। अज दा ये जो पावन पवित्र वाक जो हुक्मनामे दे रूप विच सानू प्राप्त होया है ये सोठ राग की वार उसकी नौ नंबर पौड़ी है ते पौड़ी दे नाल दो श्लोक गुरु ग्रंथ साहिब महाराज जी दे पावन पवित्र अंग 645 तों इस पावन वचन दी अरंभता है और 646 दे उपरे दी संपूर्णता है। ए वार चौथे गुरुदेव धन श्री गुरु रामदास महाराज जी की उच्चारण की हुई है और ये जेड़े श्लोक ने वो ज्यादातर तीसरे पातशाह गुरु अमरदास महाराज जी दे और फिर गुरु अंगद देव पातशाह महाराज जी दे भी श्लोक है गुरु नानक देव साहिब पातशाह महाराज जी दे भी श्लोक हैं ते चौथे पातशाह गुरु रामदास महाराज जी दे भी श्लोक विच अंकित ने। ये वार दियां कुल 29 पौड़ियां ने ते मैं बेनती अरंभता दे विच जरूर कर देवां
गुरु ग्रंथ साहिब महाराज जी दे विच कुल 22 वारां ने ते उन्हां वार दा जिहड़ा असल रूप है क्योंकि सिरलेख उपर वह लिखिया जाता है जिस जामे जिस गुरु साहिबान दीआं पौड़ियां उचारण कीतियां हो जिवें आपां आसा की वार सरवण करदे हां उहदियां हुण जिहड़ियां 24 दीआं 24 पौड़ियां ने ना वह सारियां गुरु नानक देव पातशाह महाराज दीआं उचारण कीतियां लेकिन उहदे विच गुरु अंगद देव साहिब सच्चे पातशाह दी भी श्लोक अंकित ने 15 श्लोक गुरु अंगद पातशाह महाराज जी दे विच उहदे अंकित ने इसे तरह इस वार दीआं कुल 29 पौड़ियां ने ते 58 श्लोक ने हर पौड़ी दे नाल 2 श्लोक जिहड़े दर्ज ने ते उन्हां 58 श्लोकां दे विच्चों 48 श्लोक गुरु अमरदास पातशाह महाराज दे उचारण कीते होए ने 7 श्लोक गुरु रामदास महाराज जी दे ने 1 श्लोक गुरु अंगद देव पातशाह महाराज जी दा दर्ज होया ते 2 श्लोक गुरु नानक साहिब महाराज दे उचारण कीते होए ने ए वार दी बणतर है गुरु पातशाह महाराज जी ने अज दे जिहड़ा इस पौड़ी नाल 2 श्लोक ने ओह दोने तीसरे गुरदेव गुरु अमरदास महाराज जी दे ते साहिब जी पहले श्लोक दे अंदर अपनी मुबारक रसना तो वचन करदे ने विण नामै सब भरम दे नित जग टोटा संसार ये पहली पंक्ति है श्लोक दी सतगुरां ने गुरबाणी दे विच लाहा ते टोटा ये दो शब्द गवाउणा ते पाउणा खटणा ते गवाउणा ये सतगुरां ने दोने रस्ते जिहड़े ਉਹ ਸਾਨੂੰ ਦੱਸੇ ਨੇ ਤੇ ਸਾਹਿਬ ਨੇ ਇਹ ਵੀ ਆਖਿਆ ਹੈ ਕਿ ਭਾਈ ਤੂੰ ਇਸ ਸੰਸਾਰ ਤੇ ਆਇਆ ਕਾਹਦੇ ਵਾਸਤੇ ਤੇ ਬੜਾ ਸੌਖਾ ਸ਼ਬਦ ਹੈ ਆਪ ਜੀ ਨੂੰ ਚੇਤੇ ਹੋਏਗਾ ਮਹਾਰਾਜ ਕਹਿੰਦੇ ਨੇ ਪ੍ਰਾਣੀ ਤੂੰ ਆਇਓ ਲਾਹਾ ਲੈਣ ਕਾਹਦੇ ਵਾਸਤੇ ਆਇਆ ਲਾਹਾ ਲੈਣ ਵਾਸਤੇ ਲਾਭ ਖੱਟਣ ਵਾਸਤੇ ਕੁਝ ਪ੍ਰਾਪਤ ਕਰਨ ਵਾਸਤੇ ਤੇ ਤੈਨੂੰ ਜਿਸ ਮਾਲਕ ਨੇ ਸੰਸਾਰ ਤੇ ਭੇਜਿਆ ਉਹਨੇ ਤੈਨੂੰ ਇੱਕ ਪੂੰਜੀ ਦੇ ਕੇ ਕਿਉਂਕਿ ਇਸ ਜਗਤ ਨੂੰ ਇਸ ਸੰਸਾਰ ਨੂੰ ਗੁਰਬਾਣੀ ਦੇ ਅੰਦਰ ਸਤਿਗੁਰਾਂ ਨੇ ਇੱਕ ਬਾਜ਼ਾਰ ਲਿਖਿਆ ਆਪਾਂ ਪੰਕਤੀਆਂ ਪੜ੍ਹਦੇ ਹਾਂ ਵਾਰਾਂ ਤੇ ਵਧੀਕ ਅੰਦਰ ਤੇ ਹਟੜੇ ਬਾਜ਼ਾਰ ਸੌਦਾ ਕਰਨ ਵਣਜਾਰਿਆ ਸੱਚ ਵੱਖਰ ਜਿੰਨੀ ਲੱਦਿਆ ਸੇ ਸੱਚੜੇ ਪਾਸਾਰ ਪੰਥਾ ਪ੍ਰੇਮ ਨਾ ਜਾਣੀ ਭੁੱਲੀ ਫਿਰੈ ਗਵਾਰ ਨਾਨਕ ਹਰ ਵਿਸਰਾਏ ਕੈ ਪਾਉਂਦੇ ਨਰਕ ਅੰਧਿਆਰ ਮਾਇਆ ਮਨੋ ਨਾ ਵਿਸਰੈ ਮੰਗੈ ਦਮਾ ਦਮ ਸੋ ਪ੍ਰਭ ਚਿਤ ਨਾ ਆਵਈ ਨਾਨਕ ਨਹੀਂ ਕਰਮ ਤਿਚਰ ਮੂਲ ਨਾ ਥੁੜੀ ਦੋ ਜਿਚਰ ਆਪ ਕਿਰਪਾਲ ਸ਼ਬਦ ਅਖੁੱਟ ਬਾਬਾ ਨਾਨਕਾ ਖਾਹੇ ਖਰਚ ਧਨ ਮਾਲ ਹੁਣ ਸਤਿਗੁਰਾਂ ਨੇ ਸੰਸਾਰ ਨੂੰ ਬਾਜ਼ਾਰ ਆਖਿਆ ਤੇ ਜੀਵ ਨੂੰ ਵਪਾਰੀ ਆਖਿਆ ਮਾਲਕਾਂ ਦੇ ਸੰਸਾਰ ਇੱਕ ਮੰਡੀ ਹੈ ਇੱਕ ਬਾਜ਼ਾਰ ਹੈ ਤੇ ਅਸੀਂ ਜਿੰਨੇ ਵੀ ਲੋਕ ਇਸ ਸੰਸਾਰ ਦੇ ਵਿੱਚ ਪਹੁੰਚੇ ਹਾਂ ਅਸੀਂ ਸਾਰੇ ਦੇ ਸਾਰੇ ਵਣਜਾਰੇ ਹਾਂ ਤੇ ਵਣਜਾਰੇ ਵਣਜ ਕਰਨ ਵਾਸਤੇ ਤੇ ਜਦੋਂ ਸੰਸਾਰ ਦਾ ਇੱਕ ਅਸੂਲ ਹੈ ਵਣਜ ਦਾ ਵਪਾਰ ਦਾ ਉਹਦੇ ਵਾਸਤੇ ਹੱਥ ਵਿੱਚੋਂ ਕੁਝ ਦੇਣਾ ਪੈਂਦਾ ਤੇ ਉਹਦੇ ਇਵਜ਼ ਦੇ ਵਿੱਚ ਕੁਝ ਪ੍ਰਾਪਤ ਹੁੰਦਾ ਤੇ ਹੁਣ ਪਰਮੇਸ਼ਰ ਨੇ ਜੇ ਸਾਨੂੰ ਵਪਾਰੀ ਬਣਾ ਕੇ ਵਣਜਾਰੇ ਬਣਾ ਕੇ ਸੰਸਾਰ ਤੇ ਭੇਜਿਆ ਤੇ ਉਸ ਮਾਲਕ ਨੇ ਸਾਨੂੰ ਰਾਸ ਪੂੰਜੀ ਜਿਹੜੀ ਹੈ ਉਹ ਵੀ ਦੇ ਕੇ ਗੋਰੀ ਵੀ ਇਹ ਪੂੰਜੀ ਤੂੰ ਖਰਚ ਕਰਨੀ ਹੈ ਤੇ ਇਸ ਪੂੰਜੀ ਨੂੰ ਖਰਚ ਕਰਕੇ ਇਹਦੇ ਇਵਜ਼ ਦੇ ਵਿੱਚ ਤੂੰ ਆਹ ਕੁਝ ਜਿਹੜਾ ਖੱਟ ਕੇ ਲਿਆਉਣਾ ਆਹ ਕੁਝ ਕਮਾ ਕੇ ਲਿਆਉਣਾ ਤੇ ਅਸਲ ਵਣਜਾਰਾ ਜਾਂ ਵਪਾਰੀ
कोई एक उहदे कोले रुपया होवे ते उहदा सवा बना लै डेढ़ बना लै भाई उहनू गिणिया जांदा ते जिहदे कोल रुपया ते उहनू वी गवा आवे उहदे चों वी आठां दे रहि जाण जां सारे गवा देवे ਉਹ ਫਿਰ ਜਿਹੜਾ ਹੈ ਟੋਟਾ ਭਾਵ ਕਿ ਉਹਨੂੰ ਘਾਟਾ ਪੈਂਦਾ ਹੈ ਉਹ ਨਫਾ ਨਹੀਂ ਪ੍ਰਾਪਤ ਕਰ ਸਕਦਾ ਉਹ ਲਾਹੇ ਤੋਂ ਵਿਰਵਾ ਰਹਿ ਜਾਂਦਾ ਤਾਂ ਗੁਰੂ ਸਾਹਿਬ ਕਹਿੰਦੇ ਤੈਨੂੰ ਇਸ ਸੰਸਾਰ ਦੇ ਵਿੱਚ ਮਾਲਕ ਨੇ ਭੇਜਿਆ ਤੇ ਸਵਾਸਾਂ ਦੀ ਪੂੰਜੀ ਦਿੱਤੀ ਤੈਨੂੰ ਸਾਹ ਦਿੱਤੇ ਨੇ ਸਵਾਸ ਦਿੱਤੇ ਨੇ ਤੇ ਇਹਨਾਂ ਸਵਾਸਾਂ ਨੂੰ ਜਿੱਥੇ ਜਗਤ ਦੇ ਵਿੱਚ ਖਰਚ ਕਰਨਾ ਹੈ ਇਹਦੇ ਇਵਜ ਦੇ ਵਿੱਚ ਤੂੰ ਇੱਥੋਂ ਕੁਝ ਇਕੱਠਾ ਵੀ ਕਰਨਾ ਤੈਨੂੰ ਉਸ ਮਾਲਕ ਨੇ ਜਿਹੜਾ ਸਮਾਂ ਦਿੱਤਾ ਤੇ ਸਾਹਿਬ ਨੇ ਫਿਰ ਇਹ ਵੀ ਦੱਸ ਦਿੱਤਾ ਕਹਿੰਦੇ ਵੀ ਤੂੰ ਖੱਟਣਾ ਕੀ ਹੈ ਇਹ ਵੀ ਚੇਤਾ ਰੱਖੀ ਇਹ ਵੀ ਨਾਲ ਦੱਸ ਦਿੱਤਾ ਵੀ ਖੱਟਣਾ ਕੀ ਹੈ ਆਪਾਂ ਸ਼ਬਦ ਪੜ੍ਹਦੇ ਹਾਂ ਵਣਜ ਕਰੋ ਵਣ ਜਾ ਰਹੇ ਹੋ ਵੱਖਰ ਲੈ ਉਹ ਸੰਭਾਲ ਤੈਸੀ ਵਸਤ ਵਿਸਾਹੀ ਹੈ ਜੈਸੀ ਨਿਭ ਹੈ ਨਾਲ ਵਸਾਈਏ ਦਾ ਅਰਥ ਹੈ ਇਕੱਠੀ ਕਰਨੀ ਖਰੀਦਣੀ ਵਪਾਰ ਕਰਨਾ ਇਹੋ ਜਿਹੀ ਵਸਤੂ ਖਰੀਦੀ ਜਿਹੜੀ ਤੇਰੇ ਨਾਲ ਨਿਭਣ ਵਾਲੀ ਜਿਹੜੀ ਤੇਰੇ ਨਾਲ ਤੁਰਨ ਵਾਲੀ ਤੇ ਇਹਨੇ ਆਖਿਆ ਜੀ ਮੈਂ ਤਾਂ ਸੋਚਦਾ ਵੀ ਆ ਜਿੰਨਾ ਕੁਝ ਇਕੱਠਾ ਕੀਤਾ ਜਿੰਨਾ ਕੁਝ ਹੈ ਸਾਰਾ ਕੁਝ ਮੇਰੇ ਨਾਲ ਹੀ ਹੈ ਇਹ ਕਿੱਥੇ ਚੱਲਿਆ ਪਰ ਸਾਹਿਬ ਨੇ ਫਿਰ ਅੱਗੋਂ ਉੱਤਰ ਦਿੱਤਾ ਕਹਿੰਦੇ ਜਿੰਨਾ ਕੁਝ ਤੂੰ ਵੇਖਦਾ ਹੈ ਇਹ ਸਾਰੇ ਦਾ ਸਾਰਾ ਜਿਹੜਾ ਇੱਥੇ ਰਹਿ ਜਾ ਨਾਲ ਤੁਰਨ ਵਾਲਾ ਕੀ ਹੈ ਤਾਂ ਗੁਰੂ ਪਾਤਸ਼ਾਹ ਮਹਾਰਾਜ ਫਿਰ ਜਵਾਬ ਦਿੰਦੇ ਵਣਜ ਕਰੋ ਵਣਜਾਰੇ ਹੋ ਵੱਖਰ ਲਿਓ ਸੰਭਾਲ ਤੈਸੀ ਵਸਤ ਵਿਸਾਹੀ ਹੈ ਜੈਸੀ ਨਿਭ ਹੈ ਨਾਲ ਭਾਈ ਨੇ ਰਾਮ ਕਹੋ ਚਿੱਤ ਲਾਏ ਹਰ ਜਸ ਵੱਖਰ ਲੈ ਚੱਲੋ ਸ਼ੋ ਦੇਖੈ ਪਤੀ ਆਏ ਪਤੀ ਆਏ ਦਾ ਅਰਥ ਤੇਰੇ ਉੱਤੇ ਪ੍ਰਸੰਨ ਹੋ ਜਾਏ ਤੇਰੇ ਉੱਤੇ ਉਹ ਮਾਲਕ ਰਹੀ ਜਾਵੇ ਤੇ ਉਹਦੇ ਵਾਸਤੇ ਹਰੀ ਦਾ ਜਸ ਅਕਾਲ ਪੁਰਖ ਵਾਹਿਗੁਰੂ ਦਾ ਨਾਮ ਇਹ ਹੀ ਤੇਰੇ ਨਾਂ ਕਹਿੰਦੇ ਤੇਰੇ ਨਾਲ ਨਿਭਣ ਵਾਲਾ ਤੇ ਇਹ ਹੀ ਸਭ ਨਾਲੋਂ ਵੱਡਾ ਵਪਾਰ ਹੈ ਆਪਾਂ ਸੋਹਲਾ ਸਾਹਿਬ ਦੀ ਬਾਣੀ ਪੜ੍ਹਦੇ ਤੇ ਸੌਣ ਦੇ ਵਕਤ ਸਾਨੂੰ ਪੰਜਵੇਂ ਗੁਰਦੇਵ ਬਚਨ ਚੇਤੇ ਕਰਾਉਂਦੇ ਰੋਜ਼ਾਨਾ ਮਾਲਕਾਂ ਦੇ ਤੂੰ ਇਹ ਸੋਚ ਕੇ ਰੱਖ ਵੀ ਤੂੰ ਵਪਾਰੀ ਹੈ ਤੂੰ ਵਣਜਾਰਾ ਹੈ ਤੇ ਵਣਜਾਰਾ ਜਿਹੜਾ ਹੈ ਉਹਨੇ ਸਦਾ ਇੱਕ ਥਾਂ ਤੇ ਬੈਠਾ ਨਹੀਂ ਰਹਿਣਾ ਵਪਾਰ ਕਰਨਾ ਤੇ ਇੱਕ ਦਿਨ ਤੁਰ ਪੈਣਾ ਆਪਾਂ ਸ਼ਬਦ ਪੜ੍ਹਦੇ ਹਾਂ ਸਾਹਿਬ ਕਹਿੰਦੇ ਜੈਸੇ ਕੋਇਲ ਕੋਇਲੀ ਤੈਸੇ ਸੰਸਾਰਾ ਕੂੜ ਕਮਾਵੇ ਆਦਮੀ ਬੰਦ ਹੈ ਘਰ ਬਾਰਾ ਜਾਗੋ ਜਾਗੋ ਸੁੱਤੇ ਹੋ ਚੱਲਿਆ ਵਣਜਾਰਾ ਕਹਿੰਦੇ ਉਹ ਆਵਾਜ਼ ਦਿੰਦਾ ਜਾ ਰਿਹਾ ਵੀ ਸੁੱਤਾ ਹੈ ਤੇ ਜਾਗਪਾ ਕਿਉਂਕਿ ਇਹ ਸੰਸਾਰ ਤੇ ਸਦਾ ਵਾਸਤੇ ਤੇਰਾ ਟਿਕਾ ਨਹੀਂ ਹੈ ਇਸ ਮਾਲਕ ਨੇ ਉਸ ਦਾਤੇ ਨੇ ਜਿਹੜੇ ਤੈਨੂੰ ਸਵਾਸ ਦਿੱਤੇ ਨੇ ਉਹ ਨਿੱਤਾਂ ਪ੍ਰਤੀ ਖਰਚ ਹੋ ਰਹੇ ਨੇ ਲੇਕਿਨ ਉਹਨਾਂ ਦੇ ਖਰਚ ਹੋਣ ਦੇ ਨਾਲ ਨਾਲ ਕਹਿੰਦੇ ਤੂੰ ਕੀ ਵੱਟ ਰਿਹਾ ਕੀ ਖਰੀਦ ਰਿਹਾ ਰੋਜ਼ ਗੁਰੂ ਸਾਹਿਬ ਗੁਰੂ ਅਮਰਦਾਸ ਮਹਾਰਾਜ ਆਪ ਜੀ ਨੇ ਅੰਮ੍ਰਿਤ ਵੇਲੇ ਨਿਤਨੇਮ ਕੀਤਾ ਹੈ ਤੇ ਸਾਹਿਬ ਜੀ ਉੱਥੇ ਆਖਦੇ ਇਹ ਸਰੀਰਾ ਮੇਰਿਆ ਇਸ ਜੱਗ ਮੈਂ ਆਏ ਕਹਿ ਕਿਆ ਤੁਧ ਕਰਮ ਕਮਾਇਆ ਕਿ ਕਰਮ ਕਮਾਇਆ ਤੁਧ ਸਰੀਰਾ ਜਾਂ ਤੂੰ ਜੱਗ ਮੈਂ ਆਇਆ ਜਿਹਦੇ ਜਿਸ ਮਾਲਕ ਨੇ ਤੈਨੂੰ ਇਸ ਸੰਸਾਰ ਵਿੱਚ ਭੇਜਿਆ ਉਹਨੇ ਤਾਂ ਤੇਰੇ ਤੋਂ ਪੁੱਛਣਾ ਤੂੰ ਇੰਨਾ ਸਮਾਂ ਜਿਹੜਾ ਲਗਾ ਕੇ ਅਸੀਂ ਸਾਡਾ ਕੋਈ ਧੀ ਪੁੱਤਰ ਬਾਹਰ ਚਲਾ ਜਾਏ ਜਾਂ ਕਿਤੇ ਦੁਕਾਨ ਤੇ ਬੈਠਦਾ ਹੈ ਅਸੀਂ ਸ਼ਾਮਾਂ ਨੂੰ ਪੁੱਛਦੇ ਹਾਂ ਸ਼ਾਮਾਂ ਨੂੰ ਹਫ਼ਤੇ ਬਾਅਦ ਪੁੱਛਦੇ ਹਾਂ ਹਫ਼ਤਾ ਨਹੀਂ ਮਹੀਨੇ ਬਾਅਦ ਹਿਸਾਬ ਕਿਤਾਬ ਵਹੀਆਂ ਨਵੀਆਂ ਪੁਰਾਣੀਆਂ ਕੀਤੀਆਂ ਜਾਂਦੇ ਕੋਈ ਸਾਲ ਬਾਅਦ ਕਰਦਾ ਹੈ ਵੀ ਮੈਂ ਕੀ ਖੱਟਿਆ ਤੇ ਕੀ ਗਵਾਇਆ ਪਰ ਸੰਸਾਰ ਦੇ ਵਿੱਚ ਤੁਸੀਂ ਵੇਖੋ ਇੱਥੇ ਲੋਕ 30 ਸਾਲ ਦਾ ਹੋ ਗਿਆ 40 ਸਾਲ ਦਾ ਹੋ ਗਿਆ ਜਨਮ ਦਿਨ ਮਨਾਇਆ ਜਾਂਦਾ ਜਨਮ ਦਿਨ ਮਨਾ ਕੇ ਤੇ ਸੋਚਿਆ ਕੀ ਹੈ ਵਿਚਾਰਿਆ ਕੀ ਹੈ ਵੀ ਕੀ ਕੀਤਾ ਮਾਲਕਾਂ ਦੇ ਤੂੰ ਜਦ ਕਹਿੰਦਾ ਜੀ ਮੇਰਾ 18ਵਾਂ ਜਨਮ ਦਿਨ ਹੈ ਮੇਰਾ 19ਵਾਂ ਜੀ ਮੈਂ ਅੱਜ 19 ਸਾਲਾਂ ਦਾ ਹੋ ਗਿਆ ਜਿਵੇਂ 20ਾਂ ਦਾ 30ਾਂ ਦਾ ਹੋ ਗਿਆ ਪਰ ਸਾਹਿਬਾਨ ਨੇ ਲੋੜ ਤਾਂ ਇਹ ਸੀ ਵੀ ਜੇ ਤੂੰ ਇਹ ਉਪਰਾਲਾ ਕੀਤਾ ਹੀ ਹੈ ਤੇ ਤੈਨੂੰ ਸੋਚਣਾ ਚਾਹੀਦਾ ਸੀ ਵੀ 20 ਸਾਲ ਦੇ ਵਿੱਚ ਮੈਂ ਹੁਣ ਤੱਕ ਕੀ ਖੱਟਿਆ ਤੇ ਕੀ ਗਵਾਇਆ ਪਰ ਇਸ ਪਾਸੇ ਤਾਂ ਧਿਆਨ ਨਹੀਂ ਗਿਆ ਸਾਹਿਬਾਨ ਦੇ ਇਧਰਲੇ ਪਾਸੇ ਤਾਂ ਸੋਚ ਹੀ ਨਹੀਂ ਆਈ ਇਧਰਲੇ ਪਾਸੇ ਤਾਂ ਵਿਚਾਰ ਹੀ ਨਹੀਂ ਆਇਆ ਵੀ ਇੰਨਾ ਸਮਾਂ ਜਿਹੜਾ ਗੁਜ਼ਰ ਚੁੱਕਾ ਹੈ ਇੰਨਾ ਵਕਤ ਲੰਘ ਚੁੱਕਾ ਹੈ ਪਰ ਇਸ ਵਕਤ ਦੇ ਵਿੱਚ ਇਸ ਸਮੇਂ ਦੇ ਵਿੱਚ ਮੈਂ ਕੀ ਖੱਟਿਆ ਤੇ ਕੀ ਗਵਾਇਆ ਕਿਉਂਕਿ ਉਸ ਮਾਲਕ ਦੇ ਘਰ ਵਿੱਚ ਤਾਂ ਤੈਨੂੰ ਪੁੱਛਿਆ ਜਾਣਾ
ताई साहब ने बचन आखे ने साहब कहते ने के अमल सिरानो लेखा देना आए पठन दूत जम लेना क्या पे खटिया कहां गवाया चलो सिताब दीवान बुलाया ਕਿਹੜੇ ਦਿਨ ਜਿਹੜਾ ਬੁਲਾਇਆ ਉਸ ਮਾਲਕ ਨੇ ਘਰ ਦੇ ਵਿੱਚ ਜਦੋਂ ਸਦਾ ਆਉਣਾ ਹੈ ਵੀ ਚੱਲ ਭਾਈ ਤੈਨੂੰ ਪੁੱਛਿਆ ਜਾਣਾ ਤੂੰ ਕੀ ਖੱਟਿਆ ਤੇ ਕੀ ਗਵਾਇਆ ਤੈਨੂੰ ਇੰਨਾ ਸਮਾਂ ਹੋ ਗਿਆ ਹੈ ਇਸ ਸੰਸਾਰ ਦੇ ਵਿੱਚ ਭੇਜੇ ਨੂੰ ਤੇ ਕੀ ਆਖੇਗਾ ਜੀ ਮੈਂ ਇਹਨਾਂ ਘਰ ਪਿੱਛੇ ਛੱਡ ਕੇ ਆਇਆ ਜਾਂ ਮੈਂ ਆਹ ਕੰਮ ਜਿਹੜਾ ਜੀ ਉੱਥੇ ਆ ਕਾਰੋਬਾਰ ਬਣਾ ਕੇ ਆ ਉੱਥੇ ਆ ਕੁਝ ਕਰਕੇ ਆ ਸਹਿਬਾਂ ਦੇ ਇੱਕ ਗੱਲ ਹੈ ਜਿੱਥੇ ਤੂੰ ਸੰਸਾਰ ਵਾਸਤੇ ਜ਼ਰੂਰਤ ਸਮਝਦਾ ਨਾ ਕਿ ਮੇਰੇ ਕੋਲ ਆਹ ਕੁਝ ਹੋਣਾ ਚਾਹੀਦਾ ਆਹ ਕੁਝ ਹੋਣਾ ਚਾਹੀਦਾ ਸਹਿਬਾਂ ਦੇ ਉੱਥੇ ਦੂਸਰਾ ਪੱਖ ਜਿਹੜਾ ਹੈ ਉਸ ਮਾਲਕ ਦੇ ਘਰ ਦੇ ਜਿੱਦਣ ਜਾਣਾ ਉਹਦੀ ਵੀ ਸੋਚ ਕਰ ਵੀ ਤੈਨੂੰ ਪੁੱਛਿਆ ਜਾਣਾ ਤੇ ਲਾਹਾ ਖੱਟਣ ਦਾ ਇਹੋ ਹੀ ਇੱਕ ਸਮਾਂ ਤੇਰੇ ਕੋਲ ਇਹ ਵੀ ਇੱਕ ਵਕਤ ਹੈ ਤੇਰੇ ਕੋਲ ਦੁਬਾਰਾ ਨਹੀਂ ਵਕਤ ਪ੍ਰਾਪਤ ਹੋਣਾ ਤਾਂ ਹੀ ਆਪਾਂ ਸੋਹਲਾ ਸਾਹਿਬ ਦੀ ਬਾਣੀ ਦਾ ਜਦੋਂ ਬਚਨ ਪੜ੍ਹਦੇ ਤਾਂ ਸਾਹਿਬ ਬੜੇ ਪਿਆਰ ਨਾਲ ਸਾਨੂੰ ਮਿੱਤਰ ਕਹਿ ਕੇ ਪਿਆਰਾ ਕਹਿ ਕੇ ਯਾਰ ਕਹਿ ਕੇ ਆਵਾਜ਼ ਮਾਰ ਕੇ ਆਖਦੇ ਨੇ ਕਰੋ ਬੇਨਤੀ ਸੁਣੋ ਮੇਰੇ ਮੀਤਾ ਸੰਤ ਟਹਿਲ ਕੀ ਬੇਲਾ ਤੇ ਕੀ ਕਰ ਇਹਾ ਖਾਟ ਚਲੋ ਹਰ ਲਾਹਾ ਆਗੇ ਬਸਣ ਸੁਹੇਲਾ ਸੁੱਖਾ ਹੋ ਜਾਏਗਾ ਤੇਰੇ ਵਾਸਤੇ ਜੇ ਤੂੰ ਇੱਥੇ ਲਾਹਾ ਖੱਟ ਕੇ ਜਾਏਗਾ ਤਾਂ ਸਾਹਿਬਾਂ ਨੇ ਲਾਹਾ ਖੱਟਣ ਵਾਸਤੇ ਕਿਉਂਕਿ ਅੱਜ ਸਾਹਿਬ ਨੇ ਪਹਿਲਾ ਬਚਨ ਆਖਿਆ ਕਿ ਵਿਣ ਨਾਮ ਹੈ ਨਾਮ ਤੋਂ ਬਗੈਰ ਉਸ ਮਾਲਕ ਦੀ ਬੰਦਗੀ ਤੋਂ ਬਗੈਰ ਉਸ ਅਕਾਲ ਪੁਰਖ ਦੀ ਕੀਰਤੀ ਤੋਂ ਬਗੈਰ ਉਸ ਦੀ ਵਡਿਆਈ ਕਰਨ ਤੋਂ ਬਗੈਰ ਸੰਸਾਰ ਭਟਕਣਾ ਵਿੱਚ ਭਰਮਦੇ ਨੇ ਜੀਵ ਕਹਿੰਦੇ ਜੰਮਣ ਤੇ ਮਰਨ ਦਾ ਚੱਕਰ ਜਿਹੜਾ ਉਹ ਸਦਾ ਹੀ ਬਣਿਆ ਰਹਿੰਦਾ ਨਹੀਂ ਮਿਟਦਾ ਉਹ ਸਦਾ ਹੀ ਜਿਹੜਾ ਇਸੇ ਤਰ੍ਹਾਂ ਚੱਲਦਾ ਰਹਿੰਦਾ ਨਹੀਂ ਮਿਟਦਾ ਵਿਣ ਨਾਮ ਹੈ ਸਭ ਭਰਮ ਦੇ ਨਾਮ ਤੋਂ ਬਗੈਰ ਜਿਹੜਾ ਹੈ ਤੇ ਸਹਿਬਾਂ ਦੇ ਨੇ ਵਿਣ ਨਾਮ ਹੈ ਜੱਗ ਕਮਲਾ ਫਿਰੈ ਮਾਲਕਾਂ ਦੇ ਜਿਵੇਂ ਇਨਸਾਨ ਜਿਹਨੂੰ ਅਸੀਂ ਕਮਲਾ ਕਹਿੰਦੇ ਨੇ ਅਸਲ ਕਮਲਾ ਜਿਹੜਾ ਹੈ ਸਹਿਬ ਨੇ ਵੀ ਆਖਿਆ ਮੂਰਖਾ ਸਿਰ ਮੂਰਖ ਹੈ ਜੇ ਮੰਨੇ ਨਾ ਹੀ ਨਾਮ ਸਭ ਨਾਲ ਵੱਡਾ ਮੂਰਖ ਹੈ ਜੋ ਉਸ ਅਕਾਲ ਪੁਰਖ ਵਾਹਿਗੁਰੂ ਦੇ ਨਾਮ ਨਾਲ ਉਸ ਮਾਲਕ ਦੀ ਬੰਦਗੀ ਵਿੱਚ ਉਹ ਸਹਿਬ ਦੀ ਜਾਲ ਵਿੱਚ ਨਹੀਂ ਜੁੜਦਾ ਤੇ ਸਹਿਬ ਕਹਿੰਦੇ ਨਾਮ ਤੋਂ ਬਗੈਰ ਜੀਵਨ ਜਿਹੜਾ ਉਹ ਭਟਕਣਾ ਵਿੱਚ ਹੈ ਤੇ ਭਟਕਦਿਆਂ ਹੋਇਆਂ ਜਗ ਤੁਰਦਾ ਸੰਸਾਰ ਨਿੱਤਾਂ ਪ੍ਰਤੀ ਉਹਨਾਂ ਦਾ ਦਿਨ ਜਿਹੜਾ ਹੈ ਉਹ ਘਾਟੇ ਵਿੱਚ ਜਾਂਦਾ ਹੈ ਕਿਉਂਕਿ ਦਿਨ ਹਰ ਇਨਸਾਨ ਲਈ ਇੱਕੋ ਜਿਹਾ ਚੜ੍ਹਨਾ ਇਹ ਦਿਨ ਸਾਡੇ ਲਈ ਚੜ੍ਹਿਆ ਹੈ ਗੁਰੂ ਸਾਹਿਬ ਨੇ ਬੜੀ ਵੱਡੀ ਬਖਸ਼ਿਸ਼ ਕੀਤੀ ਹੈ ਬੜੀ ਵੱਡੀ ਕਿਰਪਾ ਕੀਤੀ ਸਾਨੂੰ ਆਪਣੇ ਚਰਨਾਂ ਵਿੱਚ ਜੁੜ ਮਿਲ ਬੈਠਣ ਦਾ ਸਮਾਂ ਦਿੱਤਾ ਪਰ ਬਹੁਤ ਲੋਕ ਐਸੇ ਨੇ ਜਿਹੜੇ ਦਿਨ ਚੜ੍ਹਦੇ ਤੇ ਪਤਾ ਨਹੀਂ ਕਿਹੜੇ ਕਿਹੜੇ ਕੰਮਾਂ ਵਿੱਚ ਬੰਦਾ ਘੁਣੇ ਅਖਬਾਰ ਲੈ ਕੇ ਬਹਿ ਗਿਆ ਹੋਵੇਗਾ ਸੰਸਾਰ ਸਾਰੇ ਜਗਤ ਦੀਆਂ ਟੈਨਸ਼ਨਾਂ ਜਿਹੜੀਆਂ ਸਿਰ ਤੇ ਪਾ ਕੇ ਇੱਥੇ ਆ ਹੋ ਗਿਆ ਜੀ ਫਲਾਣੀ ਨੂੰ ਪਤਾ ਨਹੀਂ ਉਹਦੇ ਵੀ ਦਿਨ ਚੜ੍ਹ ਚੁੱਕਾ ਪਰ ਇੱਕ ਇਨਸਾਨ ਨੇ ਹੁਣ ਤੱਕ ਦੇ ਸਮੇਂ ਨੂੰ ਆਪਣੇ ਨੂੰ ਸਫਲਾ ਕੀਤਾ ਹੈ ਇਹਦੇ ਵਿੱਚ ਲਾਹਾ ਖੱਟਿਆ ਪਰ ਇੱਕ ਨੇ ਗਵਾਇਆ ਹੈ ਇੱਕ ਨੇ ਆਪਣਾ ਸਮਾਂ ਜਿਹੜਾ ਹੈ ਉਹ ਬਰਬਾਦ ਕੀਤਾ ਗਵਾਇਆ ਗੁਰੂ ਸਾਹਿਬ ਨੇ ਉਦਾਹਰਨ ਦਿੱਤੀ ਗੁਰਬਾਣੀ ਵਿੱਚ ਮਾਲਕ ਕਹਿੰਦੇ ਨੇ ਮਨਮੁਖ ਤੇ ਗੁਰਮੁਖ ਨੂੰ ਪ੍ਰਭਾਸ਼ਿਤ ਕਰਨ ਲਈ ਨਾ ਦੋ ਦ੍ਰਿਸ਼ਟਾਂਤ ਵਰਤੇ ਸਾਹਿਬ ਨੇ ਗੁਰੂ ਸਾਹਿਬ ਕਹਿੰਦੇ ਸੰਸਾਰ ਜਿਹੜਾ ਇਹ ਮਨ ਇੱਕ ਲਾਇਬ੍ਰੇਰੀ ਦੀ ਤਰ੍ਹਾਂ ਤੇ ਕਹਿੰਦੇ ਇਹਦੇ ਵਿੱਚ ਬੈਠ ਕੇ ਆਪਾਂ ਵੇਖਦੇ ਛੋਟੀ ਲਾਇਬ੍ਰੇਰੀ ਬਣੀ ਹੈ ਤੇ ਕਹਿੰਦੇ ਵੀ ਕੋਈ ਬੰਦਾ ਲਾਇਬ੍ਰੇਰੀ ਦੇ ਵਿੱਚ ਜਿਹੜਾ ਰਾਤ ਦਾ ਸਮਾਂ ਹੋਇਆ ਦਿਨ ਦੀ ਸਮਾਪਤੀ ਹੋਈ ਗੁਰੂ ਸਾਹਿਬ ਨੇ ਪੰਕਤੀਆਂ ਕਹੀ ਮੈਂ ਆਪ ਜੀ ਦੇ ਸਾਹਮਣੇ ਰੱਖਾਂਗਾ ਕਹਿੰਦੇ ਉਹਦੇ ਵਿੱਚ ਇੱਕ ਇਨਸਾਨ ਅੰਦਰ ਗਿਆ ਰਾਤ ਦੀ ਸ਼ੁਰੂਆਤ ਹੋਈ ਉਹ ਲਾਇਬ੍ਰੇਰੀ ਦੇ ਅੰਦਰ ਇੰਟਰ ਹੋਇਆ ਤੇ ਉਹਨੇ ਵੇਖ ਕੇ ਵੀ ਮੈਂ ਕਿਸ ਵਿਸ਼ੇ ਨੂੰ ਜਿਹੜਾ ਜਿਸ ਵਿਸ਼ੇ ਦੇ ਲਈ ਉਹਨੇ ਕੋਈ ਟੈਸਟ ਦੇਣਾ ਸੀ ਉਹਦਾ ਕੋਈ ਇਗਜ਼ਾਮ ਹੋਣਾ ਸੀ ਉਹਦੀਆਂ ਉਹਨੇ ਉਹਦੇ ਨਾਲ ਉਸ ਵਿਸ਼ੇ ਦੇ ਨਾਲ ਸੁਮੇਲ ਖਾਂਦੀਆਂ ਕੁਝ ਜਿਹੜੀਆਂ ਕਿਤਾਬਾਂ ਨੇ ਉਹਨਾਂ ਨੂੰ ਕੱਢਿਆ ਟੇਬਲ ਤੇ ਰੱਖ ਲਿਆ ਤੇ ਬੈਠ ਗਿਆ ਟੇਬਲ ਤੇ ਰੱਖ ਕੇ ਜਦੋਂ ਆਪ ਚੇਅਰ ਤੇ ਬੈਠਾ ਕੁਰਸੀ ਤੇ ਬੈਠਾ ਉਹਨੇ ਪੜ੍ਹਨੀਆਂ ਸ਼ੁਰੂ ਕਰ ਦਿੱਤੀਆਂ ਪੂਰੀ ਰਾਤ ਉਹਨਾਂ ਕਿਤਾਬਾਂ ਨੂੰ ਪੜ੍ਹਦਿਆਂ ਹੋਇਆਂ ਵੀ ਇਹਨਾਂ ਵਿੱਚ ਕੀ ਲਿਖਿਆ ਸਮਝਦਿਆਂ ਹੋਇਆਂ ਉਹਨੇ ਸਾਰੀ ਰਾਤ ਜਿਹੜੀ ਉਹ ਲੰਘਾਈ ਹੈ ਕਿਉਂਕਿ ਉਹਨੂੰ ਪਤਾ ਵੀ ਮੈਂ ਕੱਲ੍ਹ ਜਾਂ ਪਰਸੋਂ ਉਹਨੇ ਕੋਈ ਇਹੋ ਜਿਹਾ ਇਗਜ਼ਾਮ ਦੇਣਾ ਪੇਪਰ ਦੇਣਾ ਟੈਸਟ ਦੇਣਾ ਉਹਦੇ ਵਾਸਤੇ ਪੜ੍ਹਨਾ ਪੈਣਾ ਤੇ ਜੇ ਪੜ੍ਹੇਗਾ ਤਾਂ ਜੇ ਪਾਏਗਾ ਉਹਨੇ ਜਦੋਂ ਪੜ੍ਹਨਾ ਸ਼ੁਰੂ ਕੀਤਾ ਤੇ ਕਹਿੰਦੇ ਪੂਰੀ ਰਾਤ ਇਸੇ ਤਰ੍ਹਾਂ ਪੜ੍ਹਦਾ ਰਿਹਾ
ਤੇ ਜਿੱਦਣ ਪੜਦਾ ਰਿਹਾ ਤੇ ਜਿੱਦਣ ਟੈਸਟ ਹੋਇਆ ਉਹਨੇ ਪੜਿਆ ਸੀ ਜੋ ਕੁਝ ਉਹਦੇ ਅਨੁਸਾਰ ਜਦੋਂ ਪੇਪਰ ਦੇ ਵਿੱਚ ਲਿਖਿਆ ਉਹਨੇ ਹੱਲ ਕੀਤਾ ਤੇ ਕਹਿੰਦੇ ਜਿੱਦਣ ਉਹ ਟੈਸਟ ਹੋਇਆ ਉਹਦੇ ਵਿੱਚੋਂ ਪਾਸ ਹੋ ਗਿਆ ਤੇ ਬੜਾ ਵੱਡਾ ਮਰਤਬਾ ਮਿਲ ਗਿਆ ਉਹਨੂੰ ਉਥਾਂ ਮਿਲ ਗਈ ਪਦਵੀ ਮਿਲ ਗਈ ਪਰ ਕਹਿੰਦੇ ਵੀ ਜਦੋਂ ਉਹਨੂੰ ਮਰਤਬਾ ਮਿਲਿਆ ਤੇ ਕਚੂਏ ਨੇ ਓਬਜੈਕਸ਼ਨ ਕਰ ਦਿੱਤਾ ਉਹਦੇ ਤੇ ਆਂਦਾ ਵੀ ਇਹ ਗਲਤ ਹੋਇਆ ਸਾਹਿਬ ਨੇ ਦ੍ਰਿਸ਼ਟਾਂਤ ਵਰਤਿਆ ਗੁਰਬਾਣੀ ਵਿੱਚ ਇੱਕ ਚੂਹੇ ਨੇ ਓਬਜੈਕਸ਼ਨ ਕੀਤਾ ਉਹਨੇ ਗਿਲਾ ਕੀਤਾ ਸ਼ਿਕਵਾ ਕਹਿੰਦਾ ਇਹ ਗਲਤ ਹੋਇਆ ਆਂਦੇ ਨੂੰ ਤੇਰੀ ਵੀ ਸੁਣ ਲੈਂਦੇ ਹਾਂ ਕਿਉਂ ਗਲਤ ਹੋਇਆ ਦੱਸ ਆਂਦੇ ਤੁਸੀਂ ਇੱਕ ਬੰਦੇ ਨੂੰ ਉਹ ਸਾਰੀ ਰਾਤ ਲਾਇਬ੍ਰੇਰੀ ਚ ਰਿਹਾ ਹੈ ਉਹਨੂੰ ਏਡਾ ਵੱਡਾ ਰੁਤਬਾ ਵੀ ਪੈ ਦਿੰਦੇ ਹੋ ਏਡੀ ਇੱਜ਼ਤ ਦੇ ਰਹੇ ਹੋ ਏਡਾ ਸਤਿਕਾਰ ਦੇ ਰਹੇ ਹੋ ਤੇ ਮੈਨੂੰ ਪੁੱਛਿਆ ਤੱਕ ਨਹੀਂ ਹੈਗਾ ਆਂਦੇ ਤੂੰ ਕੀ ਕੀਤਾ ਆਂਦਾ ਜਿਹੜੀ ਰਾਤ ਤੇ ਲਾਇਬ੍ਰੇਰੀ ਵਿੱਚ ਬਹਿ ਕੇ ਕਿਤਾਬਾਂ ਪੜ੍ਹਦਾ ਰਿਹਾ ਨਾ ਸਾਰੀ ਰਾਤ ਮੈਂ ਵੀ ਪੂਰੀ ਰਾਤ ਉਸੇ ਲਾਇਬ੍ਰੇਰੀ ਵਿੱਚ ਰਿਹਾ ਤੇ ਜਾ ਕੇ ਵੇਖੋ ਪੂਰੀ ਰਾਤ ਇੱਥੇ ਨਹੀਂ ਮੈਂ ਸੁੱਤਾ ਕਿੰਨੀਆਂ ਕਿਤਾਬਾਂ ਮੈਂ ਆਪਣੇ ਮੂੰਹ ਨਾਲ ਕੁੱਤਰ ਕੇ ਸੁੱਟ ਦਿੱਤੀਆਂ ਤੇ ਮੈਨੂੰ ਵੀ ਕੁਝ ਮਿਲਣਾ ਚਾਹੀਦਾ ਕਿਉਂਕਿ ਜਾਗਿਆ ਤਾਂ ਪੂਰੀ ਰਾਤ ਮੈਂ ਵੀ ਮਿਹਨਤ ਕੀਤੀ ਹੈ ਤੇ ਕਹਿੰਦੇ ਉਹਨਾਂ ਸਾਰਿਆਂ ਨੇ ਜਦੋਂ ਉਹਦੀ ਗੱਲ ਸੁਣੀ ਕਹਿੰਦੇ ਵੀ ਅਸਲ ਵਿੱਚ ਤੂੰ ਮਿਹਨਤ ਤਾਂ ਤੂੰ ਹੀ ਕੀਤੀ ਹੈ ਪੂਰੀ ਰਾਤ ਤੇਰੇ ਕੋਲੇ ਵੀ ਸੀ ਇਹਦੇ ਕੋਲੇ ਵੀ ਸੀ ਇਹਨੇ ਕਿਤਾਬਾਂ ਪੜ੍ਹੀਆਂ ਨੇ ਤੇ ਤੂੰ ਪੁੱਤਰੀਆਂ ਨੇ ਤੂੰ ਪਾੜੀਆਂ ਨੇ ਖਰਾਬ ਕੀਤੀਆਂ ਤੇ ਕਹਿੰਦੇ ਤੈਨੂੰ ਕੀ ਦਿੱਤਾ ਜਾ ਤੂੰ ਤਾਂ ਉਲਟਾ ਨੁਕਸਾਨ ਕੀਤਾ ਤੂੰ ਤਾਂ ਸਜ਼ਾ ਦਾ ਭਾਗੀ ਹੈ ਤੈਨੂੰ ਤਾਂ ਸਜ਼ਾ ਮਿਲੇਗੀ ਤੈਨੂੰ ਤਾਂ ਦੰਡ ਮਿਲੇਗਾ ਤੂੰ ਤਾਂ ਨੁਕਸਾਨ ਕੀਤਾ ਤੇ ਗੁਰੂ ਪਾਤਸ਼ਾਹ ਮਹਾਰਾਜ ਨੇ ਜਦੋਂ ਇਹ ਦੋ ਦ੍ਰਿਸ਼ਟਾਂਤ ਦਿੱਤੇ ਨਾ ਗੁਰੂ ਅਰਜਨ ਸਾਹਿਬ ਮਹਾਰਾਜ ਨੇ ਤੇ ਸਿੱਖਾਂ ਨੇ ਪੁੱਛਿਆ ਸੱਚੇ ਪਾਤਸ਼ਾਹ ਦੇ ਵਿੱਚੋਂ ਅਸੀਂ ਕੀ ਸਮਝਣਾ ਕਿਉਂਕਿ ਗੁਰਬਾਣੀ ਵਿੱਚ ਜੋ ਵੀ ਮਾਲਕ ਨੇ ਰਮਜ਼ਾਂ ਦਿੱਤੀਆਂ ਨੇ ਦ੍ਰਿਸ਼ਟਾਂਤ ਦਿੱਤੇ ਨੇ ਸਾਨੂੰ ਸਮਝਾਉਣ ਵਾਸਤੇ ਹੈ ਮਾਲਕ ਨੂੰ ਸਿੱਖ ਪੁੱਛਦੇ ਸੀ ਅਸੀਂ ਇਹਦੇ ਵਿੱਚੋਂ ਕੀ ਸਮਝਣਾ ਸਾਹਿਬਾਂ ਦੇ ਇਹ ਮਨਮੁਖ ਤੇ ਗੁਰਮੁਖ ਦੀ ਕਹਾਣੀ ਹੈ ਤੇ ਕਹਿੰਦੇ ਗੁਰਮੁਖ ਜਿਹੜਾ ਹੈ ਉਹ ਵੀ ਇਸ ਸੰਸਾਰ ਦੇ ਵਿੱਚ ਆਇਆ ਤੇ ਗੁਰੂ ਦੇ ਚਰਨਾਂ ਨਾਲ ਜੁੜਿਆ ਗੁਰੂ ਦੇ ਚਰਨਾਂ ਨਾਲ ਜੁੜਿਆ ਤੇ ਗੁਰਮੁਖ ਦਾ ਅਰਥ ਵੈਸੇ ਇਹੋ ਹੀ ਹੁੰਦਾ ਹੈ ਵੀ ਜਿਹਨੇ ਹਰ ਥਾਂ ਤੇ ਆਪਣਾ ਮੁਖੀ ਗੁਰੂ ਨੂੰ ਬਣਾਇਆ ਗੁਰੂ ਨੂੰ ਮੁਖੀ ਬਣਾਇਆ ਤੇ ਉਹ ਗੁਰੂ ਦੇ ਮਗਰ ਹੋ ਕੇ ਚੱਲਦਾ ਗੁਰਸਿੱਖ ਮੀਤ ਚੱਲੋ ਗੁਰ ਚਾਲੀ ਜੇ ਉਹਨੂੰ ਮੁਖੀ ਮੰਨਿਆ ਗੁਰੂ ਨੂੰ ਆਪਣਾ ਤੇ ਉਹਦੇ ਹੁਕਮ ਦੇ ਅਨੁਸਾਰ ਚੱਲਦਾ ਫਿਰ ਉਹਦੀ ਇਹ ਨਹੀਂ ਵੀ ਗੁਰੂ ਸਾਹਿਬ ਨੇ ਹੁਕਮਾ ਕੀਤਾ ਤੇ ਆਂਦਾ ਜੀ ਨਹੀਂ ਮੈਂ ਫਲਾਣੇ ਰਿਸ਼ਤੇਦਾਰ ਨੂੰ ਪੁੱਛ ਲਵਾਂ ਅਸੀਂ ਕਈ ਵਾਰੀ ਕਰਦੇ ਹਾਂ ਭਾਈ ਖੰਡੇ ਬਾਟੇ ਦਾ ਅੰਮ੍ਰਿਤ ਛਕ ਲਓ ਗੁਰੂ ਕਾ ਹੁਕਮ ਹੈ ਮਾਲਕ ਦੇ ਚਰਨਾਂ ਨਾਲ ਜੁੜ ਜਾਓ ਗੁਰੂ ਵਾਲੇ ਬਣ ਜਾਓ ਆਂਦਾ ਜੀ ਨਹੀਂ ਮੈਂ ਆਪਣੇ ਸਾਧੂ ਨੂੰ ਪੁੱਛਾਂਗਾ ਮੈਂ ਆਪਣੇ ਸਾਲੇ ਨੂੰ ਪੁੱਛਾਂਗਾ ਮੈਂ ਆਪਣੇ ਜਿਹੜਾ ਆਪਣੇ ਨਾਲ ਸਲਾਹ ਕਰਾਂਗਾ ਪਰ ਗੁਰੂ ਸਾਹਿਬ ਨੇ ਇੱਕ ਬਚਨ ਆਖਿਆ ਕਹਿੰਦੇ ਜਿੱਦਣ ਜਮਾਂ ਨੇ ਪਕੜਨਾ ਨਾ ਗੁਰੇ ਨੂੰ ਨਾ ਤੇਰੇ ਉੱਥੇ ਸਾਂਢੂ ਨੇ ਆ ਕੇ ਸਹਾਇਤਾ ਕਰਨੀ ਨਾ ਸਾਲੇ ਨੇ ਤੇ ਨਾ ਭਣਵਈਏ ਕਿਸੇ ਨੇ ਤੇਰੇ ਨੇੜੇ ਨਹੀਂ ਇਹ ਗੱਲ ਚੇਤੇ ਰੱਖੀ ਜਿਹੜਾ ਤੇਰੇ ਨਾਲ ਸਹਾਈ ਹੋਣ ਵਾਲਾ ਹੈ ਉਹ ਤੈਨੂੰ ਕਹਿ ਰਿਹਾ ਸਲਾਹ ਦੇ ਰਿਹਾ ਹੈ ਉਹਦੀ ਤੂੰ ਮੰਨਣ ਦੀ ਥਾਂ ਤੇ ਉਹਨਾਂ ਲੋਕਾਂ ਦੀ ਸਲਾਹ ਲੈਣ ਵਾਸਤੇ ਜਾ ਰਿਹਾ ਹੈ ਜਿਨ੍ਹਾਂ ਨੇ ਹਰ ਬੰਦੇ ਨੇ ਤੈਨੂੰ ਇੱਕ ਖਿੰਨ ਦੇ ਵਿੱਚ ਛੱਡ ਕੇ ਪਾਸੇ ਹੋ ਜਾਣਾ ਤਾਂ ਹੀ ਸਾਹਿਬ ਨੇ ਆਖਿਆ ਵੈਦੋ ਨਵਾਈ ਨਾ ਭਾਈ ਇੱਕੋ ਸਹਾਈ ਰਾਮ ਹੈ ਸਾਹਿਬਾਂ ਦੇ ਉੱਥੇ ਸਹਾਈ ਹੋਣ ਵਾਲਾ ਕੇਵਲ ਇੱਕ ਪਰਮੇਸ਼ਰ ਹੈ ਤੇ ਗੁਰੂ ਸਾਹਿਬ ਕਹਿੰਦੇ ਕਹਾਣੀ ਜਿਹੜੀ ਇੱਕ ਮਨਮੁਖ ਤੇ ਗੁਰਮੁਖ ਦੀ ਹੈ ਗੁਰਮੁਖ ਉਹ ਜਿਹਨੇ ਮੁਖੀ ਗੁਰੂ ਨੂੰ ਰੱਖਿਆ ਜਿਹਨੇ ਮੁਖ ਗੁਰੂ ਵੱਲ ਰੱਖਿਆ ਤੇ ਕਹਿੰਦੇ ਮਨਮੁਖ ਉਹ ਹੈ ਜਿਹੜਾ ਹਰ ਥਾਂ ਤੇ ਆਪਣੇ ਮਨ ਨੂੰ ਮੁਖੀ ਬਣਾ ਕੇ ਰੱਖਦਾ ਅੰਮ੍ਰਿਤ ਵੇਲੇ ਉੱਠ ਪਾਓ ਜੀ ਮਨ ਨਹੀਂ ਮੰਨਦਾ ਮਨਮੁਖੀ ਹੋ ਗਿਆ ਮਨ ਦੇ ਅਧੀਨ ਹੋ ਕੇ ਚੱਲ ਰਿਹਾ ਨਿਤਨੇਮ ਕਰ ਲਓ ਜੀ ਮਨ ਨਹੀਂ ਮੰਨਦਾ ਸੰਗਤ ਕਰ ਲਓ ਜੀ ਮਨ ਨਹੀਂ ਕਰਦਾ ਗੁਰਦੁਆਰੇ ਚਲੇ ਜਾਓ ਜੀ ਮਨ ਨਹੀਂ ਕਰਦਾ ਹਰ ਥਾਂ ਤੇ ਮਨ ਮੁਖੀ ਹੋਇਆ ਪਰ ਜੇ ਗੁਰੂ ਮੁਖੀ ਹੁੰਦਾ ਤੇ ਗੁਰੂ ਕੇ ਫਿਰ ਹੁਕਮ ਅਨੁਸਾਰ ਜੋ ਸਤਿਗੁਰ ਕਾ ਜੋ ਸਿੱਖ ਕਾਇ ਸੋ ਭਲ ਕੇ ਉਠਾਰ ਨਾਮ ਤੇ ਫਿਰ ਤੇ ਗੁਰੂ ਦੇ ਅਨੁਸਾਰ ਹੀ ਚੱਲਣਾ ਸੀ ਜੇ ਗੁਰਮੁਖ ਹੁੰਦਾ ਸਾਹਿਬਾਨ ਨੇ ਇਹ ਚੂਹੇ ਤੇ ਮਨੁੱਖ ਦੀ ਕਹਾਣੀ ਜਿਹੜੀ ਹੈ ਮਨਮੁਖ ਤੇ ਗੁਰਮੁਖ ਦੀ ਹੈ ਕਹਿੰਦੇ ਜੀ ਇਹ ਜੋ ਕਿਤਾਬਾਂ ਦਾ ਦ੍ਰਿਸ਼ਟਾਂਤ ਪੜ੍ਹਨੀਆਂ ਤੇ ਪਾੜਨੀਆਂ ਸਾਹਿਬਾਨ ਦੀਆਂ ਕਿਤਾਬਾਂ ਮਾਨੋ ਦਿਨ ਨੇ ਗੁਰਮੁਖ ਆਇਆ ਉਹਨੇ ਗੁਰੂ ਦੇ ਹੁਕਮ ਦੇ ਵਿੱਚ ਗੁਰੂ ਤੋਂ ਅਸੀਸ ਲੈ ਕੇ ਗੁਰੂ ਦੀ ਵਿਚਾਰ ਲੈ ਕੇ ਆਪਣੇ ਇਸ ਜੀਵਨ ਦੀ ਕਿਤਾਬ ਨੂੰ ਪੜ੍ਹਿਆ ਤੇ ਪੜ੍ਹ ਕੇ ਗੁਰੂ ਨੇ ਦੱਸਿਆ ਵੀ ਤੈਨੂੰ ਇਹ ਸਰੀਰ ਕਿਉਂ ਮਿਲਿਆ ਤੈਨੂੰ ਇਹ ਜੀਵਨ ਕਿਉਂ ਮਿਲਿਆ ਕਾਹਦੇ ਵਾਸਤੇ ਮਿਲਿਆ ਕਹਿੰਦੇ ਉਹਨੇ ਜਦੋਂ ਆਪਣੇ ਇਸ ਜੀਵਨ ਦੀ ਕਿਤਾਬ ਨੂੰ ਪੜ੍ਹ ਕੇ ਵੇਖਿਆ
ਤੇ ਉਹਨੂੰ ਸਮਝ ਆਈ ਤੇ ਜਿੱਦਣ ਕਹਿੰਦੇ ਆਪਣੀ ਜੀਵਨ ਦੀ ਕਿਤਾਬ ਨੂੰ ਪੜ੍ਹ ਕੇ ਉਹਦੇ ਅਨੁਸਾਰ ਕਮਾਇਆ ਤੇ ਇੱਕ ਦਿਨ ਮਾਲਕ ਦੇ ਦਰ ਤੇ ਲੇਖਾ ਜੋਖਾ ਹੋਇਆ ਤੇ ਉਹਨੂੰ ਬੜਾ ਵੱਡਾ ਫਿਰ ਉੱਥੇ ਰੇਰੇ ਦਰਗਾਹ ਕਹੇ ਨਾ ਕੋ ਆਓ ਬੈਠ ਆਦਰ ਸ਼ੁਭ ਦੇ ਕਹਿੰਦੇ ਉਹਨੇ ਜਿਹੜ ਸਭਲੇ ਕੀਤੇ ਪਰ ਇੱਕ ਪਾਸੇ ਕਹਿੰਦੇ ਚੂਹੇ ਵਰਗਾ ਮਨਮੁਖ ਜਿਹਨੇ ਅੱਜ ਦਾ ਦਿਨ ਚੜਿਆ ਸਵਾਸ ਆਉਂਦੇ ਗਏ ਕੁਤਰ ਕੇ ਪਾਸੇ ਸੁੱਟ ਦਿੱਤਾ ਕੋਈ ਵੀ ਨਹੀਂ ਖੱਟਿਆ ਅਗਲਾ ਦਿਨ ਚੜਿਆ ਉਹ ਵੀ ਕੁਤਰ ਪੂਰੇ ਦੇ ਪੂਰੇ 40 ਸਾਲ 50 ਸਾਲ 60 ਸਾਲ ਸਾਰੇ ਦੇ ਸਾਰੇ ਇਸ ਤਰ੍ਹਾਂ ਟੁੱਕ ਕੇ ਵੱਢ ਕੇ ਗਵਾ ਦਿੱਤੇ ਉਹਦੇ ਵਿੱਚ ਪ੍ਰਾਪਤੀ ਕੋਈ ਨਹੀਂ ਕਰ ਸਕਿਆ ਕੇਵਲ ਘਾਟੇ ਹੀ ਘਾਟੇ ਵਾਲੇ ਕੰਮ ਕੀਤੇ ਤੇ ਸਾਹਿਬਾਂ ਦੇ ਇਨਸਾਨ ਦੀ ਇੱਕ ਫਿਤਰਤ ਹੈ ਵੀ ਬੰਦਾ ਜਿਹੜਾ ਨਾ ਘਾਟੇ ਵਾਲੇ ਪਾਸੇ ਨੂੰ ਦੌੜ ਕੇ ਜਾਂਦਾ ਹੈ ਤੇ ਜਿੱਥੇ ਇਹਦੇ ਜੀਵਨ ਦਾ ਲਾਹਾ ਪ੍ਰਾਪਤ ਹੋਣਾ ਹੋਵੇ ਉਧਰਲੇ ਪਾਸੇ ਬਹੁਤ ਢਿੱਲਾ ਚੱਲਦਾ ਹੈ ਤਾਂ ਹੀ ਸਾਹਿਬ ਨੇ ਆਖਿਆ ਲਾਹੇ ਕੋ ਤੂੰ ਢੀਲਾ ਢੀਲਾ ਟੋਟੇ ਕੋ ਵੇਗ ਧਾਇਆ ਸਸਤ ਵੱਖਰ ਤੂੰ ਕਿੰਨੇ ਨਾਹੀ ਪਾਪੀ ਵਾਦਾ ਰੇ ਨਾਇਆ ਸਤਗੁਰ ਦੇ ਲਿਆ ਸਾਹਿਬ ਸਾਹਿਬਾਂ ਦੇ ਚੰਗਿਆਈ ਆਲਕ ਕਰੇ ਦੁਰਿਆਈ ਹੋਏ ਸ਼ੇਰ ਇਹ ਕਹਿੰਦੇ ਜਿਹੜਾ ਨੰਦਾ ਕਰਮ ਹੈ ਜਿਹਨੇ ਇਹਦੇ ਜੀਵਨ ਦੇ ਵਿੱਚ ਘਾਟਾ ਹੀ ਘਾਟਾ ਪਾਉਣਾ ਹੈ ਉਹ ਕਰਮ ਕਰਨ ਵਾਸਤੇ ਬੜੀ ਛੇਤੀ ਤਿਆਰ ਹੁੰਦਾ ਹੈ ਪਰ ਜਿੱਥੇ ਲਾਭ ਪ੍ਰਾਪਤ ਹੋਣਾ ਹੈ ਔਰ ਇਹ ਵੀ ਬੇਨਤੀ ਹੈ ਸੰਸਾਰ ਦੇ ਬੜੇ ਵਪਾਰ ਸੀ ਕੀਤੇ ਹੋਣਗੇ ਔਰ ਕਰ ਰਹੇ ਬੜੇ ਕਾਰਕ ਨੇ ਉਹਨਾਂ ਵਿੱਚ ਦੋ ਸੰਭਾਵਨਾ ਹਰ ਵਕਤ ਬਣੀਆਂ ਰਹਿੰਦੀਆਂ ਉਹਦੇ ਵਿੱਚ ਅਸੀਂ ਵੇਖਦੇ ਹਾਂ ਲਾਭ ਵੀ ਹੋ ਸਕਦਾ ਤੇ ਘਾਟਾ ਵੀ ਪੈ ਸਕਦਾ ਸੰਸਾਰ ਦੇ ਜਿੰਨੇ ਵੀ ਅਸੀਂ ਕਾਰਜ ਕਰਦੇ ਹਾਂ ਉਹਨਾਂ ਦੇ ਵਿੱਚ ਦੋਨਾਂ ਵਿੱਚ ਇਹ ਸੰਭਾਵਨਾ ਬਣੀ ਰਹਿੰਦੀ ਪੂੰਜੀ ਕਿਤੇ ਲਾਈ ਹੈ ਉਹਦੇ ਵਿੱਚ ਸਾਨੂੰ ਲਾਹਾ ਵੀ ਹੋ ਸਕਦਾ ਤੇ ਘਾਟਾ ਵੀ ਪੈ ਸਕਦਾ ਹੈ ਪਰ ਸਾਹਿਬਾਨ ਨੇ ਇੱਕ ਪਰਮੇਸ਼ਰ ਦਾ ਨਾਮ ਅਕਾਲ ਪੁਰਖ ਦੀ ਬੰਦਗੀ ਮਾਲਕ ਦੀ ਯਾਦ ਇਹ ਲਾਭ ਹੀ ਲਾਭ ਹੈ ਲਾਹਾ ਹੀ ਲਾਹਾ ਹੈ ਇੱਥੇ ਤੋਟੇ ਵਾਲਾ ਤੇ ਪਾਸਾ ਹੀ ਨਹੀਂ ਤੋਟੇ ਵਾਲੀ ਤੇ ਗੱਲ ਹੀ ਨਹੀਂ ਹੈ ਜਿਨ੍ਹਾਂ ਨੇ ਉਸ ਮਾਲਕ ਦੇ ਨਾਮ ਨੂੰ ਜਪਿਆ ਉਸ ਅਕਾਲ ਪੁਰਖ ਦੀ ਬੰਦਗੀ ਕੀਤੀ ਸਹਿਬਾਂਦੇ ਨੇ ਉਹ ਸੰਸਾਰ ਦੇ ਵਿੱਚ ਆਪਣੇ ਜੀਵਨ ਨੂੰ ਕਮਾ ਕੇ ਗਏ ਉਹਨਾਂ ਨੇ ਆਪਣੇ ਜੀਵਨ ਦਾ ਲਾਹਾ ਖੱਟਿਆ ਸਹਿਬ ਪਹਿਲਾ ਬਚਨ ਕਹਿੰਦੇ ਵਿਣ ਨਾਮ ਹੈ ਸਭ ਭਰਮ ਦੇ ਸੰਸਾਰ ਪੂਰਾ ਜਗਤ ਜਿਹੜਾ ਭਰਮ ਰਿਹਾ ਪਰ ਨਾਲ ਮੈਂ ਇੱਕ ਬੇਨਤੀ ਕਰਾਂ ਕਿਉਂਕਿ ਇਤਿਹਾਸ ਦੀ ਅਸੀਂ ਇੱਕ ਜਿਹੜਾ ਸਾਖੀ ਨੂੰ ਇਤਿਹਾਸ ਦੀ ਘਟਨਾ ਸਾਹਮਣੇ ਰੱਖੀਏ ਤਾਂ ਕਿ ਗੱਲ ਹੋਰ ਸਮਝ ਆ ਜਾਏ ਗੁਰੂ ਕਲਗੀਧਰ ਪਾਤਸ਼ਾਹ ਮਹਾਰਾਜ ਸਤਿਗੁਰਾਂ ਦਾ ਵੇਲਾ ਗੁਰੂ ਪਾਤਸ਼ਾਹ ਮਹਾਰਾਜ ਜੀ ਅਨੰਦਪੁਰ ਸਾਹਿਬ ਦੀ ਧਰਤੀ ਤੇ ਰਹਿਣ ਤਾਂ ਬਖਸ਼ਿਸ਼ਾਂ ਜਿਹੜੀਆਂ ਵਰਸਾ ਹੈ ਕਿਉਂਕਿ ਪਹਿਲਾਂ ਤੇ ਸਭ ਨਾਲੋਂ ਵੱਡੀ ਗੱਲ ਇਹ ਹੈ ਵੀ ਸਾਨੂੰ ਇਹ ਨਹੀਂ ਸਮਝ ਆਉਂਦੀ ਵੀ ਇਹ ਜੋ ਮੈਂ ਕਰ ਰਿਹਾ ਇਹ ਕੰਮ ਘਾਟੇ ਵਾਲਾ ਹੈ ਕਿ ਨਫੇ ਵਾਲਾ ਤੇ ਜਿੰਨਾ ਚਿਰ ਮੈਂ ਇਹ ਨਹੀਂ ਵਖਰੇਵਾਂ ਕਰ ਪਾਉਂਦਾ ਸਮਝ ਪਾਉਂਦਾ ਉਹਨਾਂ ਚਿਰ ਮੈਂ ਕਿਸੇ ਵੀ ਚੀਜ਼ ਨੂੰ ਖਰੀਦਣ ਵਾਸਤੇ ਜਾਂ ਵੇਚਣ ਵਾਸਤੇ ਤਿਆਰ ਨਹੀਂ ਹੁੰਦਾ ਕੋਈ ਵੀ ਚੀਜ਼ ਹੈ ਕਿੰਨੀ ਵੀ ਉਹ ਚੰਗੀ ਹੋਵੇ ਲੇਕਿਨ ਜਿੰਨਾ ਚਿਰ ਮੈਨੂੰ ਉਹਦੇ ਬਾਰੇ ਨੌਲੇਜ ਨਹੀਂ ਮੈਨੂੰ ਉਹਦੇ ਬਾਰੇ ਪਤਾ ਨਹੀਂ ਵੀ ਇਹ ਕਿਸ ਕੰਮ ਆਉਂਦੀ ਹੈ ਇਹਨੂੰ ਕਿਵੇਂ ਵਰਤੀਦਾ ਹੈ ਜਾਂ ਇਹ ਕਿੱਥੇ ਮੇਰੇ ਜਿਹੜਾ ਸਹਾਈ ਹੋਵੇਗੀ ਇਨਸਾਨ ਉਹਨੂੰ ਲੈਣ ਵਾਸਤੇ ਤਿਆਰ ਨਹੀਂ ਹੁੰਦੀ ਤੇ ਸਾਹਿਬ ਨੇ ਗੁਰਬਾਣੀ ਵਿੱਚ ਮੇਰੇ ਬਚਨ ਆਖੇ ਨੇ ਸਾਹਿਬਾਂ ਦੇ ਅੰਮ੍ਰਿਤ ਕੀ ਸਾਰ ਸੋਈ ਜਾਣਾ ਜੇ ਅੰਮ੍ਰਿਤ ਕਾ ਵਪਾਰੀ ਜੀ ਕਹਿੰਦੇ ਵਪਾਰੀ ਬੰਦਾ ਜਿਹੜਾ ਹੈ ਉਹ ਇਹਦੀ ਸਾਰ ਨੂੰ ਜਾਣ ਸਕਦਾ ਹੈ ਤੇ ਜਿਹਦੇ ਨੂੰ ਸਾਰ ਹੀ ਨਹੀਂ ਆਪ ਜੀ ਨੇ ਜਦੋਂ ਸੁਣਦੇ ਹੋ ਇਸ ਬਾਰੇ ਕੋਈ ਨੂਰ ਹੀਰਾ ਜਿਹੜਾ ਸ਼ੇਰ ਪੰਜਾਬ ਮਹਾਰਾਜਾ ਰਣਜੀਤ ਸਿੰਘ ਦੇ ਰਾਜ ਭਾਗ ਦੇ ਵਿੱਚ ਤੇ ਅੱਜ ਕੱਲ੍ਹ ਉਹ ਲੰਡਨ ਦੇ ਵਿੱਚ ਹੈ ਅੱਧਾ ਪਚੱਧਾ ਉਹਨੂੰ ਕੱਟ ਵੱਢ ਦਿੱਤਾ ਉਹਨਾਂ ਨੇ ਅਸਲ ਵਿੱਚ ਸਭ ਨਾਲੋਂ ਪਹਿਲਾਂ ਇਹ ਜਿਹੜਾ ਹੀਰਾ ਹੈ ਇੱਕ ਭੇਡਾ ਚਾਰਨ ਵਾਲੇ ਗਡਰੀਏ ਨੂੰ ਲੱਭਾ ਸੀ ਇਹਦੀ ਸ਼ੁਰੂਆਤ ਕਿੱਥੋਂ ਹੋਈ ਹੈ ਲੱਭਾ ਇੱਕ ਗਡਰੀਏ ਨੂੰ ਸੀ ਤੇ ਹੁਣ ਪਹਿਚਾਣ ਨਾ ਹੋਣ ਕਰਕੇ ਗੋ ਦਾ ਅਰਥ ਪਹਾੜ ਹੁੰਦਾ ਹੈ ਤੇ ਨੂਰ ਦਾ ਅਰਥ ਹੁੰਦਾ ਵੀ ਜਿਹੜਾ ਪਹਾੜ ਦਾ ਨੂਰ ਕਿਉਂਕਿ ਹੀਰਾ ਹੋਵੇ ਮੂੰਗਾ ਹੋਵੇ ਰਤਨ ਹੋਵੇ ਹੈ ਤਾਂ ਪੱਥਰ ਹੀ ਹੈ ਪੱਥਰ ਜਿਹੜਾ ਕੋਈ ਚੰਗੀ ਕਿਸਮ ਦਾ ਉਹ ਪੱਥਰ ਤੁਸੀਂ ਵੇਖਦੇ ਹੋ ਮਾਰਬਲ ਲਿਆ ਕੇ ਅਸੀਂ ਲਾਉਂਦੇ ਹਾਂ ਉਹ ਸਸਤੇ ਤੋਂ ਸਸਤਾ ਵੀ ਹੈਗਾ ਤੇ ਮਹਿੰਗੇ ਤੋਂ ਮਹਿੰਗਾ ਵੀ ਹੈ ਤਾਂ ਸਾਰੇ ਪੱਥਰ ਨੇ ਲੇਕਿਨ ਉਹ ਪੱਥਰ ਪੱਥਰ ਦੇ ਵਿੱਚ ਫਰਕ ਹੈ ਹੈ ਸਭ ਕੁਝ ਪੱਥਰ ਹੈ ਸਾਰੇ ਉਹ ਜਦੋਂ ਲੱਭਾ ਨਾ ਤੇ ਉਹਨੇ ਚੁੱਕਿਆ ਤੇ ਉਹ ਭੇਡਾਂ ਦੇ ਵਿੱਚ ਭੇਡਾਂ ਨੂੰ ਚਾਰਦਿਆਂ ਹੋਇਆ ਉਹਨੂੰ ਉਬੜਾ ਕੇ ਕਦੀ ਡਾਂਗ ਨਾਲ ਮਾਰਦਾ ਇੱਧਰ ਨੂੰ ਸੁੱਟ ਦਿੰਦਾ ਕਦੀ ਕਿਸੇ ਭੇਡ ਵਾਲੇ ਪਾਸੇ ਸੁੱਟਦਾ
ਤੇ ਉਥੋਂ ਇੱਕ ਬੰਦਾ ਕੋਈ ਪਾਰਕੂ ਜਿਹੜਾ ਉਹ ਤੁਰਿਆ ਜਾਂਦਾ ਸੀ ਜਿਹਨੂੰ ਪਰਖ ਸੀ ਇਸ ਗੱਲ ਦੀ ਉਹ ਲੰਘਿਆ ਗਿਆ ਤੇ ਉਹਨੇ ਹੱਥ ਵਿੱਚ ਵੇਖਿਆ ਉਹ ਪੱਥਰ ਜਦੋਂ ਉਹ ਆਂਦਾ ਵੀ ਇਹ ਵੇਚਣਾ ਉਹਨੇ ਆਪਣੇ ਚਾਰ ਚੁਫੇਰੇ ਧਿਆਨ ਮਾਰਿਆ ਵੀ ਕਿਹੜੀ ਚੀਜ਼ ਵੇਚਣ ਦੀ ਗੱਲ ਕਰ ਰਿਹਾ ਉਹਨੇ ਆਖਿਆ ਕੋਈ ਸਤਰਾ ਲੈਣਾ ਹੈ ਕੋਈ ਭੇਡ ਲੈਣੀ ਹੈ ਬੱਕਰੀ ਲੈਣੀ ਕੀ ਖਰੀਦਣਾ ਚਾਹੁੰਦਾ ਤੂੰ ਉਹ ਆਂਦਾ ਵੀ ਜਿਹੜਾ ਤੇਰੇ ਹੱਥ ਵਿੱਚ ਹੈ ਵੇਚਣਾ ਆਂਦਾ ਇਹ ਪੱਥਰ ਉਹਨੇ ਆਖਿਆ ਪੱਥਰ ਕਹਿੰਦਾ ਹਾਂ ਇਹ ਪੱਥਰ ਵਿੱਚ ਤੂੰ ਖਰੀਦੇਗਾ ਕਹਿੰਦਾ ਵੀ ਮੈਂ ਖਰੀਦਾਂਗਾ ਉਹ ਆਂਦਾ ਵੀ ਦੇ ਦੇ ਜਿੰਨੇ ਦੇਣੇ ਕਿਉਂਕਿ ਉਹਨੂੰ ਪਤਾ ਨਹੀਂ ਨਾ ਵੀ ਮੇਰੇ ਹੱਥ ਵਿੱਚ ਕੀ ਹੈ ਉਹ ਜਦੋਂ ਨੇ ਆਖਿਆ ਨਾ ਦੇ ਦੇ ਜਿੰਨੇ ਦੇਣੇ ਹੈ ਤੇ ਇਤਿਹਾਸ ਬੋਲਦਾ ਵੀ ਉਸ ਵਕਤ ਦਾ ਉਹਨੇ 100 ਰੁਪਇਆ ਕੱਢ ਕੇ ਉਹਨੂੰ ਫੜਾ ਦਿੱਤਾ ਤੇ ਉਹਦੇ ਤੋਂ ਲੈ ਲਿਆ ਉਹ ਹੁਣ ਗੱਡਰੀਆ 100 ਰੁਪਇਆ ਪ੍ਰਾਪਤ ਕਰਕੇ ਤੇ ਬੜਾ ਖੁਸ਼ ਹੈ ਤੇ ਸੋਚਦਾ ਪਤਾ ਕੀ ਹੈ ਕਹਿੰਦਾ ਇਹੋ ਜਿਹੇ ਮੂਰਖ ਤਾਂ ਰੋਜ਼ ਮਿਲਦੇ ਜਾਣ ਤੇ ਗੱਲ ਹੀ ਬਣ ਜਾਏ ਪੱਥਰ ਦਾ 100 ਰੁਪਇਆ ਦੇ ਕੇ ਤੇ ਜਿਹੜਾ ਲੈ ਕੇ ਗਿਆ ਹੈ ਉਹ ਆਂਦਾ ਵੀ ਇਹੋ ਜਿਹਾ ਬੰਦਾ ਜਿਹੜਾ ਇਹੋ ਜਿਹੀਆਂ ਕੀਮਤੀ ਚੀਜ਼ਾਂ ਵਾਲੇ ਲੋਕ ਮਿਲਣ ਤੇ ਜਿਹਨੂੰ ਪਤਾ ਹੀ ਨਾ ਹੋਵੇ ਉਹਨੂੰ ਪਤਾ ਹੀ ਨਹੀਂ ਵੀ ਮੇਰੇ ਹੱਥ ਵਿੱਚ ਕੀ ਹੈ ਭਾਈ ਗੁਰਦਾਸ ਜੀ ਨੇ ਇੱਕ ਬਚਨ ਲਿਖਿਆ ਕਹਿੰਦੇ ਰਤਨ ਮਣੀ ਗੱਲ ਬਾਂਦਰ ਹੈ ਕਿ ਉਹ ਕੀਮ ਨਾ ਜਾਣੇ ਬਾਂਦਰ ਦੇ ਗਲ ਵਿੱਚ ਮਣੀ ਪਾ ਕੇ ਧਾਗਾ ਪਰੋ ਕੇ ਬੰਨਦੇ ਉਹਨੂੰ ਉਹਦੀ ਕੋਈ ਕੀਮਤ ਨਹੀਂ ਉਹਦੇ ਵਾਸਤੇ ਤਾਂ ਭਾਰ ਹੀ ਭਾਰ ਹੈ ਉਹਨੂੰ ਕੀ ਮਤਲਬ ਵੈਸੇ ਤਰ੍ਹਾਂ ਗੁਰਬਾਣੀ ਵਿੱਚ ਸਾਹਿਬ ਨੇ ਉਦਾਹਰਨ ਦਿੱਤੀ ਹੈ ਕਹਿੰਦੇ ਖੋਤੇ ਦੇ ਉੱਤੇ ਮਿੱਟੀ ਲਾਦੇ ਹੋ ਉਹਦੇ ਵਾਸਤੇ ਤਾਂ ਵੀ ਭਾਰ ਹੈ ਖੋਤੇ ਦੇ ਉੱਤੇ ਚੰਦਨ ਲਾਦੇ ਉਹਦੇ ਵਾਸਤੇ ਉਹ ਵੀ ਭਾਰ ਹੈ ਉਹਨੂੰ ਕੋਈ ਫਰਕ ਨਹੀਂ ਪੈਂਦਾ ਇਹਦੇ ਨਾਲ ਉਹਦੇ ਵਾਸਤੇ ਭਾਰ ਹੀ ਹੈ ਉਹ ਹੁਣ ਜਦੋਂ ਲੈ ਕੇ ਗਿਆ ਤੇ ਇੱਕ ਇਨਸਾਨ ਕਿਉਂਕਿ ਉਹਨੇ ਦੇ ਤਾਂ ਦਿੱਤਾ ਹੈ ਕਿਉਂਕਿ ਉਹਨੂੰ ਉਹਦੀ ਕੀਮਤ ਦਾ ਪਤਾ ਨਹੀਂ ਤੇ ਇੱਕ ਪਾਸੇ ਕੀਮਤ ਵਾਲਾ ਉਹਨੂੰ ਖਰੀਦ ਕੇ ਲੈ ਗਿਆ ਤੇ ਸਹਿਬਾਂ ਦੇ ਕੋਈ ਵੀ ਵਸਤੂ ਜਿਹੜੀ ਹੈ ਤੇ ਉਹ ਮੁੜ ਕੇ ਵੇਖੋ ਕਿੰਨੀਆਂ ਕੀਮਤਾਂ ਕਿੱਥੋਂ ਤੱਕ ਜੰਗਾਂ ਯੁੱਧਾਂ ਨੂੰ ਕਰਦਿਆਂ ਸ਼੍ਰੀ ਪੰਜਾਬ ਮਹਾਰਾਜਾ ਰਣਜੀਤ ਸਿੰਘ ਤੱਕ ਜਿਹੜਾ ਕੋਈ ਨੂੰ ਹੀਰਾ ਪਹੁੰਚਿਆ ਖੈਰ ਮਾਲਕਾਂ ਦੇ ਨੇ ਕਿ ਜਿੰਨਾ ਚਿਰ ਤੈਨੂੰ ਕਿਸੇ ਵਸਤੂ ਦੀ ਕੀਮਤ ਦਾ ਪਤਾ ਨਹੀਂ ਨਾ ਉਹਨਾਂ ਚਿਰ ਤੂੰ ਖਰੀਦਣ ਵਾਸਤੇ ਜਾਂ ਉਹਨੂੰ ਲੈਣ ਵਾਸਤੇ ਤਿਆਰ ਨਹੀਂ ਆਂਦਾ ਜੀ ਬਾਣੀ ਨਹੀਂ ਪੜ੍ਹ ਸਕਦਾ ਮੈਂ ਕਿਉਂ ਨਹੀਂ ਪੜ੍ਹ ਸਕਦਾ ਸਾਹਿਬਾਂ ਦੇ ਅਜੇ ਤੈਨੂੰ ਗੁਰਬਾਣੀ ਦੀ ਸ਼ਬਦ ਦੀ ਕੀਮਤ ਦਾ ਪਤਾ ਨਹੀਂ ਨਾਮ ਕਿਉਂ ਨਹੀਂ ਜਪਦਾ ਅਜੇ ਤੈਨੂੰ ਨਾਮ ਦੀ ਕੀਮਤ ਦਾ ਪਤਾ ਨਹੀਂ ਨਾਮ ਦੀ ਕੀਮਤ ਤਾਂ ਸਾਹਿਬ ਨੇ ਗੁਰਬਾਣੀ ਵਿੱਚ ਆਖਿਆ ਵੀ ਇਹਦੀ ਤਾਂ ਕੀਮਤ ਪਾਈ ਨਹੀਂ ਜਾ ਸਕਦੀ ਸਾਈ ਨਾਮ ਅਮੋਲ ਕੀਮ ਨਾ ਕੋਈ ਜਾਣਦੀ ਕਹਿੰਦੇ ਕਿਸੇ ਕੀਮਤ ਦਿੱਤਿਆਂ ਜਾਂ ਧਨ ਦਿੱਤਿਆਂ ਨਹੀਂ ਖਰੀਦਿਆ ਜਾ ਸਕਦਾ ਇਸੇ ਕਰਕੇ ਸਾਹਿਬ ਨੇ ਆਖਿਆ ਹੱਠ ਮਜਾਹੂ ਮੈਂ ਮਾਣਕ ਲੱਧਾ ਹੱਠ ਦਾ ਠਹਿਰਦਾ ਹੱਠ ਮਜਾਹੂ ਮੈਂ ਮਾਣਕ ਲੱਧਾ ਮੁੱਲ ਨਾ ਕਿਦਾ ਮੈਂ ਕੋ ਸਤਗੁਰ ਦਿੱਤਾ ਢੂੰਡ ਵਜਾਈ ਠੀਆ ਥਿੱਤਾ ਜਨਮ ਪਦਾਰਥ ਨਾਨਕ ਜਿੱਤਾ ਮੈਂ ਆਪਣੇ ਜੀਵਨ ਦੀ ਬਾਜੀ ਨੂੰ ਜਿੱਤ ਲਿਆ ਉਸ ਮਾਲਕ ਦੇ ਚਰਨਾਂ ਨਾਲ ਜੁੜ ਕੇ ਸਾਹਿਬਾਂ ਦੇ ਨੇ ਸੰਸਾਰ ਵਿੱਚ ਪਰਮਰੇ ਟੋਟੇ ਤੇ ਲਾਹੇ ਦੀ ਕਹਾਣੀ ਨਹੀਂ ਪਤਾ ਚੱਲਦੀ ਤੇ ਮੈਂ ਬੇਨਤੀ ਕਰ ਰਿਹਾ ਸਾਂ ਦਸਮ ਗੁਰਦੇਵ ਅਨੰਦਪੁਰ ਸਾਹਿਬ ਦੀ ਧਰਤੀ ਤੇ ਮਹਾਰਾਜ ਤੇ ਅੱਜ ਇੱਕ ਸਿੱਖ ਆਇਆ ਉਹਨੇ ਆ ਕੇ ਗੁਰੂ ਪਾਤਸ਼ਾਹ ਮਹਾਰਾਜ ਦੇ ਚਰਨਾਂ ਵਿੱਚ ਥੋੜੇ ਦਿਨ ਰਿਹਾ ਸੇਵਾ ਕੀਤੀ ਨੌਜਵਾਨ ਬੱਚਾ ਸੀ ਸੇਵਾ ਕੀਤੀ ਤੇ ਤੁਰਨ ਲੱਗਾ ਨਾ ਆਂਦਾ ਜੀ ਹੁਣ ਮੇਰੇ ਉੱਤੇ ਕਿਰਪਾ ਕਰੋ ਬਖਸ਼ਿਸ਼ ਕਰੋ ਮੈਨੂੰ ਖੁਸ਼ੀ ਦਿਓ ਮੈਂ ਜਾਣਾ ਵਾਪਸ ਤੇ ਉਹਨੇ 500 ਰੁਪਇਆ ਕਵੀ ਸੰਤੋਖ ਸਿੰਘ ਚੂੜਾਮਣੀ ਹੋਣਾ ਨੇ ਲਿਖਿਆ 500 ਰੁਪਇਆ ਉਹਨੇ ਕੱਢ ਕੇ ਤੇ ਗੁਰੂ ਪਾਤਸ਼ਾਹ ਮਹਾਰਾਜ ਦੇ ਚਰਨਾਂ ਵਿੱਚ ਅਰਪਣ ਕੀਤਾ ਆਂਦਾ ਜੀ ਇਹ ਮੇਰੇ ਪਿਤਾ ਜੀ ਨੇ ਭੇਜਿਆ ਅੱਗੇ ਤਾਂ ਆਈ ਵਾਰੀ ਉਹ ਆਉਂਦੇ ਸੀ ਪਰ ਐਤਕੀ ਉਹਨਾਂ ਨੇ ਮੈਨੂੰ ਭੇਜਿਆ ਹੈ ਕਿਉਂਕਿ ਉਹਨਾਂ ਦਾ ਸਰੀਰ ਠੀਕ ਨਹੀਂ ਸੀ ਤੇ ਉਹਨਾਂ ਆਖਿਆ ਜੋ ਗੁਰੂ ਕੇ ਨਿਮਿਤ ਦਸਵੰਧ ਕੱਢਿਆ ਨਾ ਉਹ ਗੁਰੂ ਘਰ ਦੇ ਵਿੱਚ ਜ਼ਰੂਰ ਪਹੁੰਚਣਾ ਚਾਹੀਦਾ ਤੇ ਦਸਵੰਧ ਦੀ ਮਾਇਆ ਨੂੰ ਆਪ ਜੀ ਦੇ ਚਰਨਾਂ ਵਿੱਚ ਅਰਪਣ ਕਰਨੀ ਉਹਨੇ ਜਦੋਂ ਜਾਣ ਦੀ ਗੱਲ ਕਹੀ ਤੇ ਗੁਰੂ ਸਾਹਿਬ ਨੇ ਪਹਿਲਾਂ ਤੇ ਆਖਿਆ ਭਾਈ ਇਹਨੂੰ ਕੜਾਹ ਪ੍ਰਸ਼ਾਦ ਜਿਹੜਾ ਦਿਓ ਕੜਾਹ ਪ੍ਰਸ਼ਾਦ ਲਿਆਂਦਾ ਗਿਆ ਮਹਾਰਾਜ ਨੇ ਆਪਣੇ ਹੱਥ ਨਾਲ ਦਿੱਤਾ ਉਹ ਲੈ ਲਿਆ ਤੇ ਸਤਿਗੁਰਾਂ ਨੇ ਕੜਾ ਬਖਸ਼ਿਸ਼ ਕੀਤਾ ਉਹਨੂੰ ਕਹਿੰਦੇ ਆ ਕੜਾ ਲੈ ਲਿਆ ਕੜਾ ਲੈ ਲਿਆ ਪ੍ਰਸ਼ਾਦ ਤੇ ਕੜਾ ਦੋਨਾਂ ਹੱਥਾਂ ਵਿੱਚ ਲੈ ਕੇ ਨਾ ਮੈਂ ਗੱਲ ਕਰ ਰਿਹਾ ਵੀ ਜਦੋਂ ਕੀਮਤ ਨਹੀਂ ਪਤਾ ਵੀ ਇਹ ਲਾਹਾ ਕਿੱਥੇ ਤੇ ਤੋਟਾ ਕਿੱਥੇ ਉਹ ਵੇਖ ਕੇ ਕਦੀ ਕੜੇ ਵੱਲ ਵੇਖਦਾ ਕਿਉਂਕਿ ਲੋਹੇ ਦਾ ਇੱਕ ਪਾਸੇ ਪ੍ਰਸ਼ਾਦ ਵੇਖਦਾ ਵੀ ਨਾ ਮਿਲਣਾ ਆਂਦਾ ਰੁਪਈਆ 500 ਤੇ ਉਹਦੇ ਬਦਲੇ ਕੇਵਲ ਆਹ ਚੀਜ਼ਾਂ
ਅਧੋਈ ਇੱਕ ਆ ਛੋਟਾ ਜਿਹਾ ਲੋਹੇ ਦਾ ਕੜਾ ਕਿ ਨਿਕਦਾ ਹੋਏਗਾ ਤੇ ਆ ਪ੍ਰਸ਼ਾਦ ਇਹਨਾਂ ਇਹਦੀ ਕੀ ਕੀਮਤ ਹੈ? ਮੈਂ 500 ਰੁਪਇਆ ਜਿਹੜਾ ਮੱਥਾ ਟੇਕਿਆ ਤੇ ਇਹਦੇ ਵਿੱਚ ਮੈਨੂੰ ਮਿਲਿਆ ਕੀ? ਬਹੁਤ ਵਾਰੀ ਅਸੀਂ ਗੁਰੂ ਘਰ ਦੇ ਵਿੱਚ ਧਾਰਮਿਕ ਸਥਾਨ ਤੇ ਜਾਂਦੇ ਹਾਂ ਤੇ ਬੇਨਤੀ ਹੁੰਦੀ ਹਰ ਇਨਸਾਨ ਦੀ ਆਪੋ ਆਪਣੀ, ਬੰਦਾ ਜਿਹੜਾ ਉਹ ਕਹਿੰਦਾ ਜੀ ਜਿੰਨਾ ਮੈਂ ਦਿੱਤਾ ਉਹਦੇ ਵਿੱਚ ਮੈਨੂੰ ਵਾਪਸ ਮਿਲਣਾ ਚਾਹੀਦਾ। ਉਸੇ ਵਕਤ ਹੀ ਆਉਂਦਾ ਜੀ ਮੈਂ ਤਾਂ ਲੈ ਕੇ ਜਾਵਾਂ, ਤਾਂ ਕਰੋ ਇਸ ਤਰ੍ਹਾਂ ਤਾਂ ਕਰੋ। ਉਹ ਹੁਣ ਜਦੋਂ ਉੱਥੇ ਚਲੋ ਬਾਪ ਨੇ ਆਖਿਆ ਸੀ ਬਚਿੱਤੀ ਦੇ ਵਿੱਚ ਤੁਰ ਪਿਆ ਤੁਰ ਪਿਆ ਤੇ ਰਸਤੇ ਵਿੱਚ ਨਾ ਚੱਲਦਿਆਂ ਚੱਲਦਿਆਂ ਇੱਕ ਨਗਰ ਆਇਆ, ਨਗਰ ਦਾ ਨਾਂ ਹੈ ਮਾਜਰੀ, ਚਮਕੌਰ ਸਾਹਿਬ ਵਾਲੇ ਪਾਸੇ ਆਇਆ ਤੇ ਉੱਥੇ ਨਾ ਸ਼ਾਮਾਂ ਪੈ ਰਹੀਆਂ ਸੀ। ਇੱਕ ਸਿੱਖ ਆਪਣੀ ਜ਼ਮੀਨ ਚੋਂ ਕੰਮ ਕਰਦਿਆਂ ਕਿਸਾਨ ਸੀ ਉਹ ਵਾਪਸ ਆ ਰਿਹਾ, ਉਹਨੇ ਤੁਰੇ ਜਾਂਦੇ ਨੂੰ ਵੇਖਿਆ ਪਹਿਰਾਵਾ ਜਿਹੜਾ ਸੀ ਉਹ ਸਿੱਖੀ ਵਾਲਾ ਗੁਰੂ ਕੇ ਚਰਨਾਂ ਨਾਲ ਜੁੜਿਆ ਹੋਇਆ ਨੂੰ ਲੱਗਾ। ਉਹਨੇ ਪੁੱਛਿਆ ਵੀ ਕਿੱਥੋਂ ਆਇਆ? ਕਹਿੰਦਾ ਆਨੰਦਪੁਰ ਸਾਹਿਬ ਦੀ ਧਰਤੀ ਤੋਂ ਆਇਆ, ਗੁਰੂ ਕਲਗੀਧਰ ਸਾਹਿਬ ਮਹਾਰਾਜ ਦੇ ਦੀਦਾਰ ਕਰਕੇ ਦਰਸ਼ਨ ਕਰਕੇ। ਉਹਨੇ ਆਖਿਆ ਧੰਨ ਭਾਗ ਤੂੰ ਗੁਰੂ ਕੇ ਦੀਦਾਰ ਕੀਤੇ, ਮੈਂ ਤੇਰੇ ਘਰ ਲੈ ਤੇ ਮੈਨੂੰ ਗੁਰੂ ਕਾ ਦਰਸ਼ਨ ਹੋ ਗਿਆ। ਇਹ ਭਾਵਨਾ ਸੀ ਗੁਰੂ ਕੇ ਸਿੱਖ ਦੀ, ਗੁਰੂ ਕੇ ਪਿਆਰਿਆਂ ਦੀ। ਤੇ ਸਾਹਿਬ ਨੇ ਆਖਿਆ ਖਾਲਸਾ ਮੇਰੋ ਰੂਪ ਹੈ ਖਾਸ। ਉਹ ਹੁਣ ਜਦੋਂ ਕਹਿੰਦੇ ਵੀ ਤੂੰ ਵੇਖ ਰਾਤ ਤਾਂ ਰਹਿਣਾ ਹੈ ਤੇ ਕਿਤੇ ਹੋਰ ਰਹੇਗਾ ਜਾ ਕੇ ਤੇ ਆਪ ਮੇਰੇ ਘਰ ਰਾਤ ਕੱਟ ਲਾ, ਪ੍ਰਸ਼ਾਦਾ ਪਾਣੀ ਜਿਹੜਾ ਤੈਨੂੰ ਮਿਲੇਗਾ ਨਾਲੇ ਮੈਂ ਸੇਵਾ ਕਰ ਲਵਾਂਗੇ ਇਸੇ ਬਹਾਨੇ, ਨਾਲੇ ਗੁਰੂ ਦੀਆਂ ਗੱਲਾਂ ਕਰਾਂਗੇ, ਸਵੇਰੇ ਤੁਰ ਜਾਏ। ਉਹ ਕਹਿੰਦਾ ਵੀ ਚੱਲ। ਉਹਦੇ ਘਰ ਚਲਾ ਗਿਆ, ਰਾਤ ਰਹੇ ਰਾਤ ਗੱਲਬਾਤ ਹੁੰਦਿਆਂ ਹੁੰਦਿਆਂ ਨਾ ਜਦੋਂ ਗੁਰੂ ਕੀ ਕੋਈ ਗੱਲ ਛਿੜੇ ਤੇ ਉਹ ਜਿਹਨੂੰ ਕੜਾ ਤੇ ਪ੍ਰਸ਼ਾਦ ਮਿਲਿਆ ਸੀ ਉਹ ਕੋਈ ਨਾਰਾਜ਼ ਜਿਹਾ ਤੇ ਉਦਾਸ ਜਿਹਾ ਦਿਖਾਈ ਦਿੱਤਾ, ਉਹਨੇ ਕੋਈ ਗੱਲ ਕੀਤੀ ਨਾ। ਕਿਉਂਕਿ ਵੇਖੋ ਆਪੋ ਆਪਣੀ ਭਾਵਨਾ ਹੈ, ਭਾਵਨਾ ਤੇ ਮਾਲਕ ਨੇ ਆਖਿਆ ਕਿ ਜਿਨ੍ਹਾਂ ਦੇ ਅੰਦਰ ਨੇਹ ਹੈ ਪ੍ਰੇਮ ਹੈ ਉਹ ਜਦੋਂ ਗੁਰੂ ਕਾ ਦੀਦਾਰ ਕਰਦੇ ਤੇ ਕੀ ਹੁੰਦਾ ਹੈ? ਅੰਦਰ ਸੱਚਾ ਨੇਹ ਲਾਇਆ ਪ੍ਰੀਤਮ ਆਪਣੇ, ਤਨ ਮਨ ਹੋਏ ਨਿਹਾਲ ਜਾਂ ਗੁਰ ਦੇਖਾਂ ਸਮ। ਗੁਰੂ ਕਾ ਦੀਦਾਰ ਕਰਦੇ ਤੇ ਤਨ ਮਨ ਖਿੜ ਜਾਂਦਾ, ਲੇਕਿਨ ਗੱਲ ਇਹ ਭਾਵਨਾ ਤੇ ਕਿਸ ਭਾਵਨਾ ਨਾਲ ਮਾਲਕ ਦੇ ਦਰ ਤੇ ਪਹੁੰਚਿਆ? ਉਹਨੇ ਪੁੱਛ ਲਿਆ ਭਾਈ ਧਿਆਨ ਸਿੰਘ ਮਾਜਰੀਏ ਨੇ, ਕਹਿੰਦਾ ਮੈਨੂੰ ਕੁਝ ਉਦਾਸ ਜਿਹਾ ਲੱਗਦਾ। ਆਂਦਾ ਵੀ ਉਦਾਸ ਕਿਉਂ ਨਾ ਹੋਵਾਂ, ਬੜਾ ਮੈਨੂੰ ਝੱਕਾ ਲੱਗਾ। ਕਹਿੰਦਾ ਹੋਇਆ ਕੀ ਹੈ? ਕਹਿੰਦਾ ਗੁਰੂ ਸਾਹਿਬ ਨੂੰ 500 ਰੁਪਇਆ ਮੈਂ ਮੱਥਾ ਟੇਕਿਆ ਤੇ ਦਿੱਤਾ ਮੈਨੂੰ ਕੀ ਨੇ? ਕਹਿੰਦੇ ਆ ਇੱਕ ਕੜਾ ਦੇ ਦਿੱਤਾ, ਥੋੜਾ ਜਿਹਾ ਪ੍ਰਸ਼ਾਦ ਤੇ ਇੱਕ ਆ ਛੋਟਾ ਜਿਹਾ ਕਹਿੰਦਾ ਡੇਢ ਨੀ ਦੋ ਮੀਟਰ ਕੱਪੜਾ ਹੈਗਾ ਸਰਪਾਉ ਦੇ ਦਿੱਤਾ ਮੈਨੂੰ। ਹੁਣ ਉਹਦੀ ਨਜ਼ਰ ਦੇ ਵਿੱਚ ਸਰਪਾਉ ਜਿਹੜਾ ਡੇਢ ਜਾਂ ਦੋ ਮੀਟਰ ਕੱਪੜਾ ਹੀ ਹੈ, ਇਹਦੇ ਤੋਂ ਬਾਅਦ ਹੋਰ ਕੁਝ ਨਹੀਂ ਹੈ। ਕਿਉਂਕਿ ਭਾਵਨਾ ਤੋਂ ਵੀ ਹੁਣੇ ਬੰਦੇ ਵਾਸਤੇ ਹਰੇਕ ਚੀਜ਼ ਜਿਹੜੀ ਹੈ ਉਹਨੂੰ ਇਹਨੂੰ ਹੀ ਮਾਇਆ ਧਾਰੀ ਆਉਂਦੇ। ਇਹ ਵੀ ਗੱਲ ਜਿਹੜੀ ਨਾਲ ਅਸੀਂ ਸਮਝ ਲੈਣੀ ਹੈ ਵੀ ਮਾਇਆ ਧਾਰੀ ਦਾ ਮਤਲਬ ਧਨ ਜੀ ਦੇ ਕੋਲੇ ਜ਼ਿਆਦਾ ਹੈ ਜਾਂ ਉਹਦੇ ਕੋਲੇ ਪਦਾਰਥ ਨੇ ਮਹਿਲ ਮਾੜੀਆਂ ਦਾ ਮਾਲਕ, ਉਹ ਮਾਇਆ ਧਾਰੀ ਨਹੀਂ ਹੈ। ਮਾਇਆ ਧਾਰੀ ਉਹ ਹੁੰਦਾ ਹੈ ਜਿਹੜੀ ਸੁਰਤ ਵਿੱਚ ਇੰਨੀ ਕੋਈ ਗੱਲ ਗਹਿਰੀ ਉਤਰ ਚੁੱਕੀ ਹੈ ਉਹ ਹਰ ਚੀਜ਼ ਨੂੰ ਧਨ ਨਾਲ ਤੋਲ ਕੇ ਵੇਖਣਾ ਚਾਹੁੰਦਾ। ਇਹਨੂੰ ਕਹਿੰਦੇ ਮਾਇਆ ਧਾਰੀ ਜਿਹਨੇ ਧਾਰਨ ਕਰ ਲਈ ਹੈ, ਇੱਕ ਦੇ ਕੋਲ ਹੈ ਲੇਕਿਨ ਉਹਨੇ ਧਾਰਨ ਨਹੀਂ ਕੀਤੀ, ਉਹ ਹਰ ਚੀਜ਼ ਨੂੰ ਮਾਇਆ ਦੇ ਨਾਲ ਮੈਚ ਕਰਕੇ ਨਹੀਂ ਵੇਖਦਾ। ਉਹ ਹੁਣ ਜਦੋਂ ਉਹਨੇ ਵੇਖਿਆ ਕਹਿੰਦਾ ਵੀ ਫੇਰ ਕਹਿੰਦਾ ਬੜਾ ਘਾਟੇ ਵਾਲਾ ਸੌਦਾ। ਉਹ ਭਾਈ ਧਿਆਨ ਸਿੰਘਾਂ ਦਾ ਵੀ ਇੱਕ ਕੰਮ ਕਰ ਤੂੰ ਵੀ ਇਹ ਜੋ ਕੁਝ ਤੇਰੇ ਕੋਲੇ ਹੈ ਤੂੰ ਮੈਨੂੰ ਦੇ ਦੇ ਤੇ ਮੇਰੇ ਤੋਂ ਤੂੰ ਪੈਸੇ ਲੈ ਲਾ ਜਿਵੇਂ ਤੇਰੇ ਲੱਗੇ। ਕਹਿੰਦਾ ਵੀ ਠੀਕ ਹੈ ਤੂੰ ਰੱਖ ਲਾ ਕੜਾ ਵੀ ਰੱਖ ਲਾ, ਆ ਡੇਢ ਦੋ ਮੀਟਰ ਕੱਪੜਾ ਇਹ ਵੀ ਤੂੰ ਰੱਖ ਲਾ ਤੇ ਆ ਪ੍ਰਸ਼ਾਦ ਮੈਨੂੰ ਦੇ ਦੀ, ਕਿਉਂਕਿ ਮੇਰੇ ਪਿਓ ਨੇ ਮੈਨੂੰ ਪੁੱਛਣਾ ਹੈ ਤੇ ਉਹਨੂੰ ਸ਼ੱਕ ਹੋ ਜਾਣਾ ਜੇ ਪ੍ਰਸ਼ਾਦ ਵੀ ਨਾ ਲੈ ਕੇ ਗਿਆ, ਉਹਨੇ ਆਖਣਾ ਤੂੰ ਤਾਂ ਤੋੜ ਪਹੁੰਚੇ। ਉਹ ਆਉਂਦਾ ਵੀ ਠੀਕ ਹੈ। ਉਹ ਹੁਣ ਉਹਨੇ ਰਾਤੋ ਰਾਤ ਇਤਿਹਾਸ ਬੋਲਦਾ ਹੈ, ਇੱਥੋਂ ਤੱਕ ਕੀਤਾ ਘਰ ਦੇ ਭਾਂਡੇ ਗਹਿਣੇ ਸਭ ਕੁਝ ਵੇਚ ਕੇ, ਕਿਉਂਕਿ ਧੰਨ ਘਰ ਦੇ ਵਿੱਚ ਤਾਂ ਇੰਨਾ ਨਹੀਂ ਸੀ। ਉਹਨੇ ਮਾਇਆ ਇਕੱਠੀ ਕੀਤੀ ਤੇ ਸਵੇਰੇ ਤੁਰਨ ਲੱਗੇ ਨੂੰ 500 ਰੁਪਇਆ ਪਹਿਲਾਂ ਫੜਾ ਕੇ ਜਦੋਂ ਨੇ ਕੜਾ ਤੇ ਸਰਪਾਉ ਦੇ ਦਿੱਤਾ ਨਾ ਉੱਤੋਂ 150 ਰੁਪਇਆ ਹੋਰ ਦਿੱਤਾ। ਕਹਿਣ ਲੱਗੇ ਆ ਲੈ ਤੇਰੀ ਖੇਚਲ ਹੈ, ਜੋ ਤੈਨੂੰ ਤੁਮੇ ਦਾ ਵਿਆਜ ਵੀ ਦੇ ਦੇਣਾ ਜਿੰਨੇ ਦਿਨ ਹੋ ਗਏ ਤੈਨੂੰ ਉੱਥੇ ਦਿੱਤੇ ਹੋਏ। ਉਹ ਲੈ ਕੇ ਤੁਰ ਪਿਆ, ਬੜਾ ਖੁਸ਼ ਹੋਇਆ। ਹੁਣ ਉਹ ਵੀ ਸੋਚ ਰਿਹਾ ਸੀ, ਕਹਿੰਦਾ ਵੀ ਇਹੋ ਜਿਹਾ ਬੰਦਾ ਤਾਂ ਬੜਾ ਵਧੀਆ ਮਿਲਿਆ ਜਿਹਨੇ ਕੜੇ ਦੇ ਤੇ ਕੇਵਲ ਜਿਹੜਾ ਹੈ ਉਹ 1.5-2 ਮੀਟਰ ਕੱਪੜੇ ਦਾ 500 ਰੁਪਇਆ ਦੇ ਦਿੱਤਾ, 650 ਮਿਲ ਗਿਆ, ਕਹਿੰਦੇ ਬੜਾ ਮੂਰਖ ਹੈ। ਹੁਣ ਉਹ ਵੀ ਖੁਸ਼ ਸੀ ਜਿਵੇਂ ਉਹ ਹੀਰੇ ਖਰੀਦਣ ਵਾਲਿਆਂ ਨੂੰ। ਉਹ ਵੀ ਹੁਣ ਕਹਿੰਦਾ ਵੀ ਮੈਂ ਤਾਂ ਬੜਾ ਵਧੀਆ ਸੌਦਾ ਕੀਤਾ। ਉਹ ਚੱਲਦੇ ਚੱਲਦਿਆਂ ਉਜੈਨ ਦਾ ਰਹੇ ਮਾਸ, ਉਜੈਨ ਤੱਕ ਪਹੁੰਚਦਿਆਂ ਪਹੁੰਚਦਿਆਂ ਉਹਨੇ ਉਹ 550-650 ਰੁਪਇਆ ਕਿਤੇ ਕੁਝ ਖਰੀਦਿਆ ਕਿਤੋਂ ਕੁਝ ਵੇਚਿਆ। ਚੱਲਦਿਆਂ ਚੱਲਦਿਆਂ
उजैन तक उन्हें 3000 रुपया बना लिया 650। वो 3000 जब खट लिया तो घर गया अपने बाप को। प्यो का नाम से विश्वंबर दास, बच्चे का नाम से हरगोपाल, क्योंकि गुरु नानक साहब जी ने यात्रावां कीतियां उजैन हर थान से। मालिक ने जो साहब ने गुरबाणी में आख्या ना, सुनी अरदास स्वामी मेरा सब कला बन आई, प्रगट भई सगले जुग अंतर गुरु नानक की वडियाई। सारे जग में उस मालिक की वडियाई। उन्हें आख्या भी वह आया कि गुरु का दीदार कर रहा है। उन्हें रस्ते में कवि संतोख सिंह चूड़ामणि ने लिखा है, कहते भी राह ने वेख्या भी प्रसाद जरा खोल के वेखा भी यह की है। तो जो उन्हें क्योंकि भावना नहीं सी प्रसाद उत्तर, जो खोल के वेख्या तो प्रसाद की थान पर उन्होंने मास नजर आया। तो उन्हें फिर धक् लिया भी जाकर खावगा भी मैं आ कुछ दिता गुरु साहब ने पूछना तय उन्होंने, क्योंकि भावना तो भी उन्हें धक्या। हूँ जो आ गया तो उन्हें बापा का भी आ गया। जो उन्हें प्रसाद कहता भी लिया प्रसाद जो गुरु साहब ने दिता है खोलिया, तो कहते खोलदिया सारे बड़ा सुंदर जरा प्रसाद जिम्मे हमने हमने तैयार किया। प्रसाद फिर उन्हें आप भी छकिया, अपनी घरवाली आप भी लिया, तो बच्चे ने दिता। वो वेख के हैरान है कि वेख की बनिया, मैं वेख्या तो मैंने मास दिता से बड़े च आके ना खोलिया। तो फिर प्रसाद हूँ वो दबार आना भी दस, फिर गुरु साहब ने जो तू नतमस्तक होया भेटा रखी तो तेन की मिलया। आंदा जी उन्होंने कड़ा दे दिता से 1.5-2 मीटर कपड़ा से, वह मैं राज दे के मैं तो पैसे और कट लिया, खुद 3000 रुपया बना लिया, बड़ा वाला वर्ण करके लाभ मिलया। मैं कहते उन्हें विश्वंबर दास ने सिर फड़ लिया, कहता असल में तू आना भी मैं लाहे वाला काम करके आया, पर तू लाभ वाला नहीं, तू तो सब कुछ गवा के आ गया। कहता जी वह किए एक मामूली जहा, मामूली जहा शब्द, कहता एक मामूली जहा कड़ा से और साड़ी नजर में असं अज वेखना। असं भी कई बार कुड़म पा देंगे ने दूसरा पा दिता, फिर सानू गुरु वाला कड़ा जिहड़ा सोने के मुकाबले मामूली लगन लग जाता, फिर असं ला लेंगे जां लुकाउण दा यतन करते हैं। इहो ही है ना, लेकिन असं यह वेखना भी वह तक कीमत दे के खरीदया जा सकता है, पर यह कड़ा सानू देण वास्ते उस मालिक ने अपने पूरे परिवार को साडे तो वार दिता। जे असी यदि कीमत समझ सके ना, आ सानू जिहड़ा तोले 1.5 तोले दो दे सामने बड़ा मामूली लगन लग जाता है, पर साहबां दे जिदन गुरु नू भावना नाल चेते करेगा, गुरु की हर वस्तु गुरु की हर दित्ती निशानी तेनू फिर मामूली नहीं लगे। वो ते ऐसी है जिहदी कीमत दित्ती नहीं जा सकती। हुण कहिंदे उहने सिर पकड़िया आंदा भी इह तूं तां सारा कुछ ही गवा के आ गए, इह की कारण है। वह आंदा जी मैं इहदे होर कुछ वेखो धन कट्टांगा, वह आंदा जिथों तक मर्जी भज ला, पर गुरु के नाल इस तरह करके जां गुरु तो टुट के कदी किसी ने लाहा प्राप्त नहीं किया। इतिहास में लिखा कि 3 तों ने काम करदे करदे 10000 तक पहुंच गया, पर इहो जिहा एक दिन काम बनिया भी वह चलदे चलदे फिर 500 ते आके रुक गई। उन्हें हम विश्वंबर दास ने आख्या मैं ठीक तो नहीं, पर तेनों एक बार लैके चलांगा। गुरु साहब के कोल जान लगे चुतरे उजैन तो, राह च उस भाई ध्यान सिंह मिले जिन्हें आख्या, कहना भी मैं गुरु के बचना ने आख्या से भी देने ने, तो मैं धन दे दिता। वो गुरु साहब के कोल चले गए, गुरु कलगीधर साहब महाराज के कोल। साहब ने दोने पासे गल की, भाई विश्वंबर दास कहता जी बच्चा है कृपा करो सिखी मेरे घर में रह जाए, इन्हें बड़ा वाला गुनाह किया। गुरु साहबान ने तुम आ गए हो दोबारा, गुरु की रहमत वरतेगी बख्शिश वरतेगी। पर साहब ने एक पास भाई ध्यान सिंह माजरिए सिरक की भी गल की, शाबाश दिती भी जिन्होंने गुरु के बचना ते गुरु की दित्तिया निशानिया उत्ते एडा वड्डा मान, भी उन्हें अपना सब कुछ वेच के भी उस मालिक के कोलों रहमत प्राप्त करने की गल की है। साहब कहते रहमत तुहानू भी मिलेगी, पर वह गल नहीं हुण मन्नी जो पहला। साहब ने इसे करके गुरबाणी में जिन्होंने गुरु की कीमत का पता चलिया उन्होंने आख्या सतगुर आगे शीश भेट देओ जे सतगुर साचे भावे, जे मेरे मन ऐसा सतगुर जे मिलै तिस नूं सिर सौंपीए विचों आप जाए। पर कहिंदे कहिंदे कौन ने जिन्हां नूं पता लग गया भी लाहा की है ते तोटा की है। साहब कहिंदे विण नावें सब धर्म दे नित जग टोटा संसार, संसार दे विच कहिंदे नाम तो बगैर इंसान रोज जिहड़ा घाटा ही घाटा खा रहा है, गवा ही गवा रहा है। मनमुख कर्म कमावणे होमे अंध गुवार, ते मनमुख कर्म जो भी करदा है, गुरमुख भी कर्म करदा है ते मनमुख भी कर्म करदा है, वेखण नूं दोन्हे कर्म लगदे। हर
इंसान जेड़ा वेखन दोनों पासे जेड़ा है, लेकिन कहिंदे मनमुख दा आशा वखरा है। पिरथी चंद गुरु दीआं संगतां दी नजर दे विच बड़ी सेवा करदा है, पर मनमुख होके काम कर रहे हो, सेवा नहीं हो एक पैसा दा काम कर रहे, और उहदे पिछे भावना की है? भावना यह है कि मैं गुरतागति प्राप्त करनी, गुरतागति प्राप्त करने पिछे की भावना है? ऐश करांगे, भोग विलास करांगे, सब कुछ प्राप्त होगा, धन पदार्थ की कमी होगी, पिछे भावना है खलोती। उन्हां दे अंदर इहने भी गुरतागति जिहड़ी है उहदे ते बैठ के संगत की सेवा करनी है, मालक दे घर उन्हां केवल ऐसे चिरता साधन समझे, नीयत दे विच जिहड़ा खोट है ते सहिबां दे जिन्ना चिर नीयत साफ नहीं ना, अंदर मैल है, उन्हां चिर गुरु की बख्शिश का पात्र नहीं बनिया जा सकता। मनमुख भी बहुत कर्म करता है, पर साहबां दे पिछे आशा होर हुंदा है, उहदे पिछे जिहड़ा अभिलाषा होर हुंदी है, इच्छा होर हुंदी है। मनमुख कर्म कमावणे होमै अंध गुबार, हंकार नूं खड़ा करन वास्ते उहदा थां थां ते हंकार हुंदा है, ते क्योंकि इह निशानी है। गुरमुख जिद्दण भी कोई कर्म करदा है ते उह आंदा है वी मैं नहीं कीता, इह सब कुछ करन कारण जो उह अकाल पुरख गुरु वाहिगुरु परमात्मा है। मनमुख जिथे भी कुछ करता है वह हर थां अपने मैं खड़ी करता, मैं कीता, मैं इन्ना चिर मेहनत की, मैनू इन्ना चिर हो गया कर दे कर दे, वह हर थां ते गल करता है। ते साहिबां दे इस अंधेरे विचों, इस गुबार विचों, इस अंधकार विचों फिर जीवन जिहड़ा बाहर नहीं निकल पाउंदा। वह तां होमे दे विच ही साहिबां दे जीवन जिहड़ा चलदा है, होमे दे विच ही आउंदे ने, होमे दे विच ही चले जांदे ने, उस मालक दे घर दी सोझी प्राप्त नहीं होंदी। साहिबां दे मनमुख कर्म कमावणे होमे अंध गुबार, पर नाल कहिंदे गुरमुख अमृत पीवणा नानक शब्द विचार। गुरमुख मालक दे शब्द दी विचार दा अमृत पींदा, जिथे उहने खंडे बाटे दा अमृत छकणा है उथे शब्द दी विचार दा अमृत जिहड़ा दित्ता प्रति गुरबाणी, अमृत बाणी हर हर तेरी सुन सुन होवै परम गत मेरे। इहदे नाल होएगा कि जलन बुद्धि शीतल होए मनुआ सतगुर का दर्शन। वाहिगुरु साहिब ने आख्या थाल विच तिन वस्तु पईओ, सत संतोख विचारो, अमृत नाम ठाकुर का पयो, जिसका सबस आधारो, जे को खावै जे को पुंचै जिसका होए उधारो। ते कहिंदे जे अमृत पीवेगा होएगा कि साहिबां दे अमृत पीवो सदा चिर जीवो, ते किहदे कोलों पीणा है? अमृत पिया सतगुर दिया अवर न जाना दूआ पी। इह नहीं भी मैं उहदे कोलों, उहदे कोलों गुरु दा। असीं कई वारी खंडे बाट दा अमृत छक भी लैंदे हां, इह भी विचार जरूर रखणी है, क्योंकि साहिबां दे ने अमृत पिया सतगुर दिया। मालक ने मर्यादा बनाई, पंज प्यारे साहिबान दे राही अरदास सानूं प्राप्त हुंदी है, पर असीं सानूं जदों कोई पुछदा ना, ना समझाउण करके जां पता नहीं वी समझाया नहीं, तां उहनां कोल लोक समझाउण दा यतन नहीं करदे। उह आंदा जी मैं फलाणे दा अमृत छकिया, मैं फलाणे दा अमृत छकिया, मैं उहदा छकिया। साहिबान दे नहीं, अमृत केवल जिहड़ा कलगियां वाले, अमृत किसे दा नहीं। छकाउण वास्ते पंज प्यारे साहिबान जिहड़े ने ਉਹ ਸੇਵਾ ਕੀਤੀ ਹੈ, ਉਹ ਕਿਸੇ ਥਾਂ ਤੋਂ ਵੀ ਹੋ ਸਕਦੀ ਹੈ, ਲੇਕਿਨ ਅੰਮ੍ਰਿਤ ਵੀ ਇੱਕ ਹੈ ਤੇ ਉਹਦਾ ਮਾਲਕ ਵੀ ਇੱਕ ਹੈ। ਸਾਹਿਬਾਂ ਨੇ ਇਸੇ ਕਰਕੇ ਅੰਮ੍ਰਿਤ ਕਲਗੀਆਂ ਵਾਲੇ ਦਾ ਉਸ ਮਾਲਕ ਦਾ ਹੈ ਤੇ ਛਕਿਆ ਜਿਹੜਾ ਕਿਸੇ ਵੀ ਥਾਂ ਤੋਂ, ਲੇਕਿਨ ਇਹ ਨਹੀਂ ਕਹਿਣਾ ਵੀ ਮੈਂ ਫਲਾਣੇ ਦਾ ਅੰਮ੍ਰਿਤ ਹੈ, ਫਿਰ ਤਾਂ ਕਈ ਅੰਮ੍ਰਿਤ ਹੋ ਜਾਣਗੇ। ਨਾਨਕ ਅੰਮ੍ਰਿਤ ਇੱਕ ਹੈ, ਉਹ ਇੱਕੋ ਹੀ ਹੈ, ਤੇ ਸਾਹਿਬਾਂ ਦੇ ਇੱਕ ਸ਼ਬਦ ਵਿਚਾਰ, ਜਿੰਨਾ ਚਿਰ ਤੂੰ ਗੁਰੂ ਮਹਾਰਾਜ ਨੇ ਲਿਖਿਆ ਕਿ ਉਹਨੂੰ ਵਿਚਾਰਦਾ ਨਹੀਂ, ਸਮਝਣ ਦਾ ਯਤਨ ਨਹੀਂ ਕਰਦਾ, ਤੇਰੇ ਜੀਵਨ ਵਿੱਚ ਵੱਸੇਗਾ ਕਿ ਇਸੇ ਕਰਕੇ ਮਾਲਕ ਨੇ ਤਾਂ ਅੰਮ੍ਰਿਤ ਵੇਲੇ ਤੂੰ ਸੁਨੇਹਾ ਦਿੱਤਾ ਹੈ। ਸਾਹਿਬਾਂ ਦੇ ਕੀ ਕਰਨਾ ਹੈ? ਅੰਮ੍ਰਿਤ ਵੇਲਾ ਸੱਚ ਨਾਉ ਵਡਿਆਈ ਵਿਚਾਰ, ਤੇ ਵਿਚਾਰ ਕੀ ਕਰਨੀ? ਵਿਚਾਰ ਦਾ ਅਰਥ ਕੇਵਲ ਇਹ ਨਹੀਂ ਹੈ ਵੀ ਅਸੀਂ ਗੁਰਬਾਣੀ ਦਾ ਸ਼ਬਦ ਵੇਖਿਆ, ਉਹਦੇ ਤੋਂ ਬਾਅਦ ਪੋਥੀ ਲਈ ਤੇ ਉਹਦੇ ਅਰਥ ਵੇਖ ਲੈ, ਕਿੱਥੋਂ ਤੱਕ ਨੇ, ਤਾਂ ਵਿਚਾਰ ਦੀ ਗੱਲ ਆ ਕੇ ਖਤਮ ਨਹੀਂ ਹੋ ਜਾਣੀ। ਵਿਚਾਰ ਕੀ ਹੈ? ਵਿਚਾਰ ਹੈ ਕਿ ਗੁਰੂ ਸਾਹਿਬ ਜੀ ਜੋ ਕਹਿ ਰਹੇ ਨੇ ਕਿ ਉਹ ਮੇਰੇ ਜੀਵਨ ਵਿੱਚ ਹੈ, ਇਹ ਹੈ ਵਿਚਾਰ। ਜੋ ਗੁਰੂ ਸਾਹਿਬ ਨੇ ਆਖਿਆ ਹੈ ਕਿ ਉਹ ਮੇਰੇ ਜੀਵਨ ਦੇ ਨਾਲ ਮੈਚ ਕਰਦਾ, ਜੇ ਨਹੀਂ ਹੈ ਤੇ
ਕਿ ਮੈਂ ਮਾਲਕ ਅੱਗੇ ਅਰਦਾਸ ਕਰਨ ਦਾਤਾ ਇਹ ਜੋ ਤੁਸੀਂ ਸ਼ਬਦ ਵਿੱਚ ਕਹਿੰਦੇ ਹੋ ਇਹ ਮੈਂ ਜੀਵਨ ਵਿੱਚ ਕਮਾ ਸਕਾਂ ਐਸੀ ਕਿਰਪਾ ਮੇਰੇ ਉੱਤੇ ਕਰ ਦਿਓ। ਨਿਤਾ ਪ੍ਰਤੀ ਆਪਣੇ ਸਾਹਿਬ ਨੇ ਤਾਂ ਹੀ ਆਖਿਆ ਕਹਿੰਦੇ ਤੇਰੀ ਪਰੇਸ਼ਾਨੀ ਦਾ ਸਭ ਨਾਲੋਂ ਵੱਡਾ ਕਾਰਨ ਇਹ ਹੈ ਕਿ ਤੂੰ ਆਪਣੇ ਆਪ ਨੂੰ ਖੋਜਦਾ ਨਹੀਂ। ਜਿੱਦਣ ਖੋਜਣਾ ਸ਼ੁਰੂ ਕਰਦੇ ਤੇ ਖੋਜ ਕਾਹਦੇ ਨਾਲ ਆਉਣੀ ਹੈ? ਗੁਰੂ ਕੇ ਸ਼ਬਦ ਨਾਲ। ਜਿੱਦਣ ਖੋਜਣਾ ਸ਼ੁਰੂ ਕਰ ਦੇਗਾ ਤੇਰੀਆਂ ਸਾਰੀਆਂ ਪਰੇਸ਼ਾਨੀਆਂ ਮਿਟ ਜਾਣ। ਸਾਹਿਬ ਨੇ ਤਾਂ ਹੀ ਆਖਿਆ ਮਾਲਕਾਂ ਨੇ ਬੰਦੇ ਖੋਜ ਦਿਲ ਹਰ ਰੋਜ਼ ਨਾ ਫਿਰ ਪਰੇਸ਼ਾਨੀ। ਕਿਹਦੇ ਵਿੱਚ ਪਰੇਸ਼ਾਨੀ? ਕਿਉਂਕਿ ਖੋਜਣ ਤੋਂ ਬਗੈਰ ਤੂੰ ਆਖੀਆਂ ਮੈਂ ਫਲਾਣਾ ਮਾੜਾ ਆਹ ਕੰਮ ਜੀ ਉਹਦੇ ਕਰਕੇ ਹੋਇਆ ਆਹ ਉਹਦੇ ਕਰਕੇ ਹੋਇਆ, ਪਰ ਸਾਹਿਬਾਂ ਨੇ ਤੂੰ ਖੁਦ ਨੂੰ ਨੀ ਨਾ ਵਿਚਾਰਦਾ ਵੀ ਮੇਰੇ ਕਰਕੇ ਕੀ ਹੋਇਆ। ਜਿੱਦਣ ਆਪਣੇ ਵਾਲੇ ਪਾਸੇ ਧਿਆਨ ਦੇਵੇਗਾ ਆਪਣੇ ਵਾਲੇ ਪਾਸੇ ਨਜ਼ਰ ਮਾਰੇਗਾ ਆਪਣੇ ਆਪ ਨੂੰ ਖੋਜਣਾ ਕਰੇਗਾ ਸਾਹਿਬਾਂ ਦੇ ਉਦਣ ਤੇਰੇ ਤੇ ਕਹਿੰਦੇ ਇਹ ਖੋਜ ਕਿਵੇਂ ਹੋਵੇਗੀ? ਸਾਹਿਬਾਂ ਦੇ ਇਹ ਗੁਰੂ ਦੀ ਕਿਰਪਾ ਤੋਂ ਬਗੈਰ ਭਰਮ ਨਹੀਂ ਮਿਟ ਸਕਦਾ। ਜਨ ਨਾਨਕ ਬਿਨ ਆਪਾ ਜੀਨੇ ਮਿਟੈ ਨਾ ਭਰਮ ਕੀ ਕਾਈ। ਇਹ ਜਾਲਾ ਨਹੀਂ ਲੈ ਸਕਦਾ ਜਿੰਨਾ ਚਿਰ ਆਪਣੇ ਆਪ ਨੂੰ। ਤੇ ਗੁਰਬਾਣੀ, ਗੁਰਬਾਣੀ ਨੂੰ ਸੀਸਾ ਆਖਿਆ ਮਾਲਕ ਨੇ, ਦਰਪਣ ਆਖਿਆ ਪਰਮੇਸ਼ਰ ਨੂੰ ਐਸਾ ਰੂਪ ਕਿਹਾ ਹੈ ਤੇ ਸੀਸੇ ਵਿੱਚ ਕੀ ਹੈ? ਸਾਨੂੰ ਆਪਣਾ ਆਪ ਨਜ਼ਰ ਆਉਂਦਾ। ਤੇ ਸ਼ਬਦ ਵੀ ਇੱਕ ਸੀਸਾ ਹੈ ਸਾਹਿਬਾਨ ਦੇ, ਤੈਨੂੰ ਇਹ ਵਿਖਾ ਰਿਹਾ ਵੀ ਤੂੰ ਕੀ ਹੈ। ਤੇ ਜਿੰਨਾ ਚਿਰ ਤੂੰ ਇਸ ਸੀਸੇ ਵਿੱਚ, ਦੋ ਤਰ੍ਹਾਂ ਦੇ ਲੋਕ ਹੁੰਦੇ ਨੇ ਜਿਨ੍ਹਾਂ ਨੂੰ ਆਪਣੇ ਆਪ ਨੂੰ ਸਵਾਰਨ ਦਾ ਸਰੀਰ ਤੱਕ ਬਹੁਤ ਲੋਕ ਜ਼ਿਆਦਾ ਸੀਮਤ ਨੇ। ਅੱਜ ਤਾਂ ਬੰਦੇ ਦਾ ਦਿਨ ਦੇ ਵਿੱਚੋਂ ਜੇ ਅਸੀਂ ਇਹਨੂੰ 12 ਘੰਟਿਆਂ ਦਾ ਸਮਾਂ ਲਾ ਲਈਏ ਤੇ 12 ਵਿੱਚੋਂ ਬਹੁਤ ਐਸੇ ਜਿਹੜੇ ਨੇ ਉਹ ਭੱਦਰ ਪੁਰਸ਼ ਹੈਗੇ ਨੇ ਕਿ ਉਹਨਾਂ ਦੇ 4-4, 5-5 ਘੰਟੇ ਆ ਸਰੀਰ ਨੂੰ ਸਵਾਰਨ ਤੇ ਸੀਸਿਆਂ ਅੱਗੇ ਨਿਕਲ ਜਾਂਦੇ ਨੇ। ਦਿਨ ਦੇ ਵਿੱਚ ਪਤਾ ਨਹੀਂ ਕਿੰਨੀ ਕਿੰਨੀ ਵਾਰੀ ਉੱਥੇ ਵੇਖੀ ਜਾਂਦੇ ਨੇ। ਪਰ ਮਾਲਕਾਂ ਨੇ ਇਹ ਸਰੀਰ ਨੂੰ ਵੇਖਣ ਤੱਕ ਨਾ ਛਕਾਇਆ, ਤੂੰ ਜਿਹੜਾ ਆਇਆ ਉਹ ਸੀਮਤ ਰਹਿ ਜਾਏ, ਕਿਤੇ ਗੁਰੂ ਕੇ ਸ਼ਬਦ ਦੇ ਵਿੱਚ ਆਪਣੇ ਅੰਦਰ ਨੂੰ ਵੇਖਣ ਦਾ ਯਤਨ ਕਰੀ। ਬਾਹਰੋਂ ਤਾਂ ਬਹੁਤ ਕੁਝ ਵੇਖਿਆ। ਤੇ ਸੀਸੇ ਦੇ ਦੋ ਸੁਭਾਅ ਨੇ, ਭਾਈ ਸਾਹਿਬ ਭਾਈ ਗੁਰਦਾਸ ਜੀ ਨੇ ਲਿਖਿਆ ਕਹਿੰਦੇ ਸੀਸੇ ਦੇ ਸਾਹਮਣੇ ਖੜਾ ਹੋਏਗਾ ਨਾ ਤੇ ਉਹਨੇ ਤੈਨੂੰ ਵਿਖਾਇਆ ਵੀ ਤੇਰੇ ਮੂੰਹ ਤੇ ਕਿਤੇ ਦਾਗ ਲੱਗਾ, ਕਿਤੇ ਕਾਲਖ ਲੱਗੀ ਹੈ, ਤੇਰੇ ਕੱਪੜੇ ਕਿਤੋਂ ਮੈਲੇ ਨੇ, ਕੁਝ ਵੀ ਹੈ, ਤੇਰਾ ਦਾਣਾ ਜਿਹੜਾ ਉਸ ਸਿੱਧਾ ਤੂੰ ਚੰਗੀ ਤਰ੍ਹਾਂ ਸਾਫ਼ ਨਹੀਂ ਕੀਤਾ, ਵਾਹਿਆ ਨਹੀਂ, ਜਾਂ ਦਸਤਾਰ ਵਿੱਚ ਇੱਥੇ ਵਟਿਆ ਕੁਝ, ਜੋ ਕੁਝ ਹੈ ਉਹਦੇ ਸਾਹਮਣੇ ਵਿਖਾ ਦੇਣਾ। ਪਰ ਕਹਿੰਦੇ ਜੇ ਤੂੰ ਆਖੇ ਜੀ ਆ ਮੈਨੂੰ ਕਾਲਖ ਨਾ ਵਿਖਾ, ਦਾਗ ਨਾ ਵਿਖਾ, ਮੈਂ ਤੇਰੇ ਉੱਤੇ ਫੁੱਲ ਦਾ ਹਾਰ ਪਾ ਦੇਣਾ, ਤੂੰ ਮੈਨੂੰ ਸਹੀ ਵਿਖਾ ਦੇ। ਉਹ ਕਹਿੰਦੇ ਤੂੰ ਭਾਵੇਂ ਫੁੱਲਾਂ ਦਾ ਹਾਰ ਪਾ ਦੇ, ਲੇਕਿਨ ਉਹਨੇ ਫਿਰ ਵੀ ਉਹੋ ਹੀ ਵਿਖਾਉਣਾ ਜਿਵੇਂ ਦਾ ਤੂੰ ਹੈਗਾ, ਕਿਉਂਕਿ ਉਹਦਾ ਸੁਭਾਅ ਹੈ, ਉਹ ਦਰਪਣ। ਇਹ ਆਹ ਨਾ ਮੈਂ ਤੈਨੂੰ ਇੱਟਾਂ ਮਾਰ ਕੇ ਤੋੜ ਦਿਆਂਗਾ। ਕਹਿੰਦੇ ਤੂੰ ਤੋੜ ਵੀ ਦੇਗਾ ਹਰੇਕ ਟੁਕੜੇ ਵਿੱਚ, ਫਿਰ ਵੀ ਚੱਕੇਗਾ, ਮੈਂ ਉਹੋ ਹੀ ਵਿਖਾਵਾਂਗਾ ਜੋ ਤੂੰ ਹੈ, ਮੈਂ ਨਹੀਂ ਬਦਲ ਸਕਦਾ। ਤੇ ਗੁਰੂ ਪਾਤਸ਼ਾਹ ਮਹਾਰਾਜ ਕਹਿੰਦੇ ਗੁਰੂ ਦੇ ਕੋਲੇ ਵੀ ਤੂੰ ਆਵੇ ਨਾ ਤੇ ਆਖੇ ਜੀ ਮਾਲਕ ਜੇ ਪੌਗਣ ਜਾਂ ਮੇਰੇ ਐਲ ਨਾ ਵਿਖਾਓ, ਮੈਂ ਇੰਨੀ ਮਾਇਆ ਤੁਹਾਡੇ ਅੱਗੇ ਰੱਖ ਦੇਣਾ, ਮੈਂ ਆਹ ਚੜਾ ਦੇਣਾ, ਮੈਂ ਉਹ ਕਰ ਦੇਣਾ। ਗੁਰੂ ਸਾਹਿਬਾਂ ਦੇ ਚੇਤਾ ਰੱਖੀ, ਸੱਚ ਕੀ ਬਾਣੀ ਨਾਨਕ ਆਖੇ ਸੱਚ ਸੁਣਾਏ ਸੀ, ਸੱਚ ਕੀ ਬੇਲਾ। ਮੈਂ ਤੈਨੂੰ ਹਨੇਰੇ ਚ ਨਹੀਂ ਰੱਖਣਾ ਵੀ ਤੂੰ ਬੜਾ ਪਹੁੰਚਿਆ, ਤੂੰ ਐ, ਮੈਂ ਜੋ ਹੈ ਮੈਂ ਤੇਰੇ ਸਾਹਮਣੇ ਕਰਾਂਗਾ। ਉੱਜਲ ਕਹਿਆ ਚਿਲਕਣਾ ਘੋਟਮ ਕਾਲੜੀ ਮਸ, ਧੋਤਿਆਂ ਜੂਠ ਨਾ ਉਤਰੇ ਜਿਸ ਧੋਵਾਂ ਤਿਸ। ਕਹਿੰਦੇ ਮੈਂ ਤੇਰੇ ਨਾਲ ਧੋਖਾ ਨਹੀਂ ਕਰ ਸਕਦਾ ਕਿਉਂਕਿ ਤੂੰ ਮੇਰੇ ਕੋਲੇ ਆਇਆ, ਮੈਂ ਤੈਨੂੰ ਸੱਚ ਵਿਖਾਉਣਾ। ਭਾਵੇਂ ਤੂੰ ਮੈਨੂੰ ਜਿਹੜਾ ਕੁਝ ਰੱਖ ਚ ਨਾ ਰੱਖ, ਮੈਨੂੰ ਇਹਦੇ ਨਾਲ ਕੋਈ ਫਰਕ ਨਹੀਂ ਪੈਂਦਾ। ਸਾਹਿਬ ਨੇ ਤਾਂ ਆਖਿਆ ਜੇਸਾ ਮਿਲ ਕੇ ਆਖਣ ਪਾਹੇ ਵੱਡਾ ਨਾ ਹੋਵੇ ਘਾਟ ਨਾ ਜਾਏ। ਸਾਨੂੰ ਚਾਰ ਬੰਦੇ ਬਾਜ਼ਾਰ ਚ ਜਾਂਦੇ ਹੋਈਏ ਹੱਥ ਖੜੇ ਕਰ ਦੇਣ, ਨਮਸਕਾਰ ਕਰ ਦੇਣ, ਕੋਈ ਬੰਦਾ ਗੋਡੀ ਹੱਥ ਲਾ ਦੇਵੇ, ਸਾਨੂੰ ਫਰਕ ਪੈਂਦਾ ਹੈ ਕਿਉਂਕਿ ਮੈਂ ਪੁਸਤਕ ਤੇ ਨਿੰਦਿਆ ਦੇ ਵਿੱਚ ਬੱਝਾ ਹੋਇਆ ਹਾਂ। ਮੈਨੂੰ ਮੇਰੀ ਪੁਸਤਕ ਕਰੇਗਾ ਮੈਂ ਆਪੇ ਤੋਂ ਬਾਹਰ ਹੋ ਜਾਵਾਂਗਾ, ਮੇਰੀ ਕੋਈ ਨਿੰਦਿਆ ਕਰੇਗਾ ਮੈਂ ਬਿਲਕੁਲ ਜਿਹੜਾ ਮੁਰਝਾ ਜਾਵਾਂਗਾ। ਪਰ ਸਾਹਿਬਾਂਦੇ ਤੁਸੀਂ ਸਾਰੇ ਮਿਲ ਕੇ ਮੈਨੂੰ ਗਾਓ, ਮੈਨੂੰ ਤਾਂ ਵੀ ਕੋਈ ਫਰਕ ਨਹੀਂ ਪੈਂਦਾ ਕਿਉਂਕਿ ਗਾਓਗੇ ਤੇ ਭਲਾ ਤੁਹਾਡਾ ਹੀ ਹੈ, ਨਾ ਗਾਓਗੇ ਤੇ ਮੈਨੂੰ ਤਾਂ ਵੀ ਕੋਈ ਫਰਕ ਨਹੀਂ। ਲੇਕਿਨ ਮੈਂ ਤੇਰੇ ਜੀਵਨ ਦਾ ਭਲਾ ਲੋੜਨਾ ਹੈ। ਇਸੇ ਕਰਕੇ ਗੁਰਬਾਣੀ ਵਿਚਾਰ ਕੀ ਹੈ? ਵਿਚਾਰ ਹੈ ਗੁਰੂ ਕੇ ਸ਼ਬਦ ਵਿੱਚ ਆਪਣੇ ਜੀਵਨ ਨੂੰ ਵੇਖਣਾ ਵੀ ਮੈਂ ਕਿੱਥੇ ਖਲੋਤਾ, ਗੁਰੂ ਸਾਹਿਬ ਸਾਨੂੰ ਕਿੱਥੇ ਲੈ ਕੇ ਜਾਣਾ ਚਾਹੁੰਦੇ ਨੇ, ਕਿ ਮੇਰਾ ਜੀਵਨ ਉੱਥੇ ਪਹੁੰਚ ਗਿਆ। ਸਾਹਿਬ ਜੀ ਦੂਸਰਾ ਸ਼ਲੋਕ ਆਖਦੇ ਮਹੱਲਾ ਤੀਜਾ, ਸਹਿਜੇ ਜਾਗੈ ਸਹਿਜੇ ਸੋਵੈ ਗੁਰਮੁਖ ਅੰਨ ਦੇ ਉਸਤਤ ਹੋਵੇ। ਗੁਰਮੁਖ ਰੱਬ ਦਾ ਪਿਆਰਾ, ਦਿਨ ਤੇ ਰਾਤ ਇੱਕੋ ਹੀ ਆਹਾਰ ਉਹਦਾ ਹੁੰਦਾ ਹੈ।
कि उस मालिक की सत्त विच मैं जुड़ा। साहिबां ने आहार सब करता फिरै आहार एक ना होए नानक जित आहार जग उतरै विरला बुझै होए। असल आहार उन्हें कोई विरला बुझदा है, बाकी सारे आहार जेड़े कोट कोट सब कुछ करता है, पर साहिबां ने असल आहार जेड़ा करना चाहिए उद्यम करना चाहिए है। सकल उद्यम में उद्यम भला हर का नाम जपो जी सब उस पासे नहीं। साहिबां ने रब का प्यारा जेड़ा सहजे जा भाव के उस मालिक की सुनते वाह वाह उचर है उठते पी वाह करेण उस मालिक की जेड़े उस साहब जी साहब कहते ने उठत बैठत सोवत ध्याई है मार्ग चलत हरे हर उन्होंने जीवन में जो सहज सुभा अजे नाम जपना गुरबाणी पढ़ना गुरु नु चेते करना साडे सुभा विच शामिल नहीं है। बहुत चीजा है गाला कढ़नी साडे सुभा विच शामिल ने निंदा करनी साडे सुभा विच शामिल हो चुकी है। आंदा जी तू रह नहीं सकदा आंदा की करा मेरा सुभा बन गया मैं निंदा की गल कर नहीं रह सकदा आंदा तू गाल ना कढ़िया करा ना मेरा सुभा बन चुका है एक गल ना जिन्ना चिर चार गाला ना कढ़ा मैनूं गल नहीं करनी आउंदी साडे सुभा विच शामिल है। पर साहिबां ने जिदन तेरे सुभा दे विच परमेश्वर दा नाम मालिक दी बाणी पढ़नी लेकिन उहदे वास्ते अभ्यास उहदे वास्ते संगत गुरु के चरणां विच जुड़ बैठना साहिबां ने इहो ही एक दिन हौली हौली सुभा बणी। अजे सुभा तेरा कुछ होर है लेकिन गुरु के चरणा में जुड़ेगा फिर उस सुभा बनेगा। गुरमुख का सुभा जिहड़ा दिन रात इसे आहार विच उस मालिक की उस्तत विच उहनूं समझ आ गई है। उस्तत मन में कर निरंकार कर मन मेरे सत व्यवहार निर्मल रसना अमृत पियो सदा सुहेला कर विची। साहिबां दे मनमुख भरमै सहसा होवे अंतर चिंता नींद न सोवे मनमुख भरम दे विच है ਸੈਂਸਿਆਂ ਦੇ ਵਿੱਚ ਹੈ ਉਹਦੇ ਅੰਦਰ ਹਰ ਵਕਤ ਚਿੰਤਾ ਸੁੱਖ ਦੀ ਨੀਂਦਰ ਨਹੀਂ ਸੌ ਸਕਦਾ। ਸਾਹਿਬਾਂ ਨੇ ਵੀ ਚੇਤਾ ਰੱਖੀ ਜੇ ਤੈਨੂੰ ਸੁੱਖ ਨਾਲ ਨੀਂਦਰ ਆਉਂਦੀ ਹੈ ਵੀ ਉਹਦੀ ਦਾਤ ਹੈ ਤੇ ਕੇਵਲ ਨੀਂਦਰ ਵਿੱਚ ਹੀ ਨਾ ਰਹਿ ਜਾਏ ਉਸ ਮਾਲਕ ਦੀ ਯਾਦ ਵਿੱਚ ਜੁੜਨਾ। ਗਿਆਨੀ ਜਾਗੈ ਸਵੈ ਸੁਭਾਏ ਨਾਨਕ ਨਾਮ ਰਤਿਆਂ ਬਲ ਜਾਉ ਤੇ ਗਿਆਨੀ ਕੇਵਲ ਕਿਤਾਬਾਂ ਪੜ੍ਹਨ ਵਾਲਾ ਨਹੀਂ ਗਿਆਨੀ ਉਹ ਜਿਹਨੂੰ ਆਤਮਕ ਗਿਆਨ ਹੋ ਗਿਆ ਜਿਹੜਾ ਉਸ ਬ੍ਰਹਮ ਦੇ ਬਾਰੇ ਜਾਣਨ ਲੱਗ ਪਿਆ। ਸਾਹਿਬਾਂ ਨੇ ਉਹ ਮਾਲਕ ਦੇ ਚਰਨਾਂ ਨਾਲ ਜੁੜਿਆ ਉਹ ਸਹਿਜੇ ਜਾਗਦਾ ਸਹਿਜੇ ਸੌਂਦਾ ਤੇ ਕਹਿੰਦੇ ਜਿਹੜੇ ਐਸੇ ਨਾਮ ਨਾਲ ਰੱਤੇ ਨੇ ਮੈਂ ਉਹਨਾਂ ਤੋਂ ਕੁਰਬਾਨ ਜਾਂਦਾ ਉਹਨਾਂ ਤੋਂ ਬਲਿਹਾਰ ਜਾਂਦਾ। ਸਾਹਿਬ ਜੀ ਪੌੜੀ ਕਹਿ ਰਹੇ ਨੇ ਸੇ ਹਰ ਨਾਮ ਧਿਆਨ ਸੇ ਉਹ ਨਾਮ ਹਰੀ ਦਾ ਧਿਆਉਂਦੇ ਨੇ ਜੋ ਹਰ ਰੱਤੇ ਆ ਜਿਹੜੇ ਉਹਦੇ ਨਾਲ ਰੱਤੇ ਗਏ ਤੇ ਰੱਤੇ ਕੌਣ ਨੇ ਸਾਹਿਬਾਂ ਦੇ ਨੇ ਜਿਹਨਾਂ ਉੱਤੇ ਉਸ ਮਾਲਕ ਨੇ ਬਖਸ਼ਿਸ਼ ਕੀਤੀ ਹੈ। ਰੱਤੇ ਸੇਈ ਵਾਰਾਂ ਤੇ ਵਧੀਕ ਰੱਤੇ ਸੇਈ ਜੇ ਮੁੱਖ ਨਾ ਮੁੜਨ ਜਿੰਨੀ ਸਿਆਤਾ ਸਾਈ ਝੜ ਝੜ ਪੰਦੇ ਕੱਚੇ ਬਿਰਹੀ ਜਿੰਨਾ ਕਾਰਨਾ ਆਈ ਧਣੀ ਮਿਹੂਣਾ ਪਾਠ ਪਟੰਬਰ ਭਾਈ ਸਿਰਤੀ ਜਾਲੇ ਧੂੜੀ ਵਿੱਚ ਲੁਡੰਗੜੀ ਸੁਹਾ ਨਾਨਕ ਪੈ ਸ਼ੈ ਨਾਲ। ਸਾਹਿਬਾਂ ਦੇ ਉਹ ਜਿਹੜੇ ਉਹਦੇ ਤੋਂ ਮੁੱਖ ਨਹੀਂ ਰੱਤੇ ਗਏ ਨਾ ਜਿਹੜੇ ਉਹਦੇ ਨਾਲ ਰੰਗੇ ਗਏ ਗੁਰ ਰੰਗੇ ਸੇ ਭਏ ਨਿਹਾਲ ਕਹਿੰਦੇ ਜਿਨ੍ਹਾਂ ਨੂੰ ਗੁਰੂ ਨੇ ਜਿਹੜਾ ਰੰਗ ਦਿੱਤਾ ਉਹ ਨਿਹਾਲ ਹੋ ਗਏ ਤੇ ਕੌਣ ਰੰਗੇ ਮਾਲਕਾਂ ਦੇ ਬੜੇ ਵੱਡੇ ਸੂਰਮੇ ਜਿਹੜੇ ਸਮੇਂ ਵਿੱਚ ਰੰਗੇ ਗਏ ਪਦਾਰਥਵਾਦ ਦਾ ਸਮਾਂ ਉਹ ਜੇ ਵਿਕਾਰੀ ਜੀਵਨ ਦੇ ਵਿੱਚ ਉੱਠ ਕੇ ਜਾ ਕੋ ਹਰ ਰੰਗ ਲਾਗੋ ਇਸ ਯੁੱਗ ਮੈਂ ਸੋ ਕਹੀਅਤ ਹੈ ਸੂਰਾ ਕਹਿੰਦੇ ਬੜਾ ਵੱਡਾ ਸੂਰਮਾ ਅੰਮ੍ਰਿਤ ਵੇਲੇ ਉੱਠਣਾ ਬਹੁਤ ਲੋਕਾਂ ਵਾਸਤੇ ਜਿਹੜਾ ਐਵਰੈਸਟ ਦੀ ਚੋਟੀ ਤੇ ਚੜ੍ਹਨ ਤੋਂ ਘੱਟ ਨਹੀਂ ਹੈ। ਬਹੁਤ ਲੋਕਾਂ ਦਾ ਜੇ ਅੰਮ੍ਰਿਤ ਵੇਲੇ ਉੱਠਣਾ ਤੌਬਾ ਤੌਬਾ ਮੇਰੇ ਤੋਂ ਨਹੀਂ ਹੋ ਸਕਦਾ। ਇਸ਼ਨਾਨ ਕਰਨ ਆਉਂਦਾ ਜੀ ਨਾ ਹੱਡੀਆਂ ਜੁੜ ਜਾਣਗੀਆਂ ਹੁਣ ਗਰਮੀ ਆ ਗਈ ਨਾ ਜੀ ਨਾ ਹੋ ਜਾਏਗਾ। ਸਾਹਿਬਾਂ ਦੇ ਉਹਦੇ ਵਾਸਤੇ ਵੀ ਬੜਾ ਔਖਾ ਕੰਮ ਹੈ ਪਰ ਜਿਹਦੇ ਉੱਤੇ ਗੁਰੂ ਨੇ ਕਿਰਪਾ ਕੀਤੀ ਸੰਭਾਲ ਰਿਹਾ ਬੜੀ ਵੱਡੀ ਬਖਸ਼ਿਸ਼ ਹੈ। ਸੇ ਹਰ ਨਾਮ ਧਿਆਵੇ ਜੋ ਹਰ ਰੱਤਿਆ ਹੈ ਇੱਕ ਧਿਆਵੇ ਇੱਕ ਇੱਕੋ ਹਰ ਸੱਤਿਆ ਜਿਹੜਾ ਸੱਤ ਹੈ ਸੱਤਿਆ ਦਾ ਅਰਥ ਹੈ ਸੱਤ ਅਸੀਂ ਸਾਰੇ ਸੱਤ ਵਿੱਚ ਉਹ ਮਾਲਕ ਜਿਹੜਾ ਸਦਾ ਰਹਿਣ ਵਾਲਾ ਜਿਹਨੂੰ ਸਾਹਿਬ ਨੇ ਆਖਿਆ ਅਵਿਨਾਸ਼ੀ ਜੀਵਨ ਕੋ ਦਾਤਾ ਸਿਮਰਤ ਸਮਲ ਖੋਈ ਸੱਤ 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 ਪ੍ਰਭ ਸਵਾਮੀ ਗੁਰ ਪ੍ਰਸਾਦ ਕਿਨੇ ਵਿਖਿਆਨੀ ਉਹ ਸੱਤ ਹੈ ਸਾਹਿਬਾਂ ਦੇ ਉਸ ਦੇ ਨਾਲ ਜੁੜੇ ਉਹਨੂੰ ਹੀ ਕਿਉਂਦੇ ਅਸੱਤ ਨੂੰ ਨਹੀਂ ਝੂਠੇ ਨੂੰ ਨਹੀਂ ਹਰ ਇੱਕੋ ਵਰਤ ਹੈ ਇੱਕ ਇੱਕੋ ਉਤਪੱਤਿਆ ਇੱਕ ਦਾ ਹੀ ਵਰਤਾਰਾ ਹੈ ਔਰ ਇੱਕ ਤੋਂ ਹੀ ਸਾਰਾ ਸੰਸਾਰ ਬਣਿਆ ਖੀਰਲੀਆਂ ਪੰਕਤੀਆਂ ਜੋ ਹਰ ਨਾਮ ਧਿਆਵੇ ਤਿੰਨ ਡਰ ਸੱਟ ਕੱਪੇ ਉਹਨਾਂ ਨੇ ਡਰ ਲਾ ਦਿੱਤਾ ਉਹ ਡਰ ਹੈ ਉਹਨਾਂ ਦੇ ਹਿਰਦੇ ਵਿੱਚ ਕੇਵਲ ਤੇ ਕੇਵਲ ਇੱਕ ਅਕਾਲ ਪੁਰਖ ਵਾਹਿਗੁਰੂ ਗੁਰੂ ਦਾ ਹੋਰ ਸੰਸਾਰ ਦਾ ਉਹ ਤਾਂ ਰੱਬ ਦੇ ਪਿਆਰੇ ਮਾਲਕ ਨੇ ਤਾਂ ਹੀ ਆਖਿਆ ਕਹਿੰਦੇ ਦਾਤਾ ਜੀ ਜਿਹੜੇ ਤੇਰੇ ਨਾਲ ਜੁੜੇ ਨੇ ਨਾ ਸੰਤਨ ਅਵਰ ਨਾ ਕਾਹੂ ਜਨ
ਨਹੀਂ ਬੇਪਰਵਾਹ ਸਦਾ ਰੰਗ ਹਰ ਕੇ ਜਾ ਕੋ ਪਾਖ ਸਵਾਮੀਓ ਕਹਿੰਦੇ ਸਾਡੇ ਸਿਰ ਤੇ ਉਹ ਖਲੋਤਾ ਹੈ ਅਸੀਂ ਸੰਸਾਰ ਦੀ ਪਰਵਾਹ ਨਹੀਂ ਉਹਨਾਂ ਨੂੰ ਕਿਸੇ ਇਨਸਾਨ ਦੀ ਪਰਵਾਹ ਨਹੀਂ ਗੁਰਮਤੀ ਦੇਵੇ ਆਪ ਗੁਰਮੁਖ ਹਰ ਜਪਿਆ ਕਹਿੰਦੇ ਗੁਰੂ ਐਸੀ ਮਤ ਫਿਰ ਗੁਰੂ ਦਿੰਦਾ ਹੈ ਤੇ ਗੁਰਮੁਖ ਜਿਹੜਾ ਗੁਰੂ ਦੇ ਅਨੁਸਾਰੀ ਹੋ ਕੇ ਉਸ ਮਾਲਕ ਦੇ ਨਾਮ ਨੂੰ ਜਪਦਾ ਹੈ ਗੁਰੂ ਕਿਰਪਾ ਕਰੇ ਸਾਡੇ ਜੀਵਨ ਵਿੱਚ ਅਸੀਂ ਗੁਰੂ ਨਾਲ ਜੁੜ ਕੇ ਸਮਝਣਾ ਹੈ ਵੀ ਲਾਹਾ ਕੀ ਹੈ ਤੇ ਤੋਟਾ ਕੀ ਹੈ ਲਾਭ ਕੀ ਹੈ ਤੇ ਘਾਟਾ ਕੀ ਹੈ ਜਦੋਂ ਗੁਰੂ ਪਾਤਸ਼ਾਹ ਮਹਾਰਾਜ ਸਾਨੂੰ ਸਮਝਾਉਣਗੇ ਫਿਰ ਸਾਨੂੰ ਸਮਝ ਆਏਗੀ ਕਿ ਗੁਰਮੁਖ ਲਾਹਾ ਲੈ ਗਏ ਮਨਮੁਖ ਚੱਲੇ ਮੂਲ ਗਵਾਏ ਜੀਓ ਅਸੀਂ ਆਪਣੇ ਜੀਵਨ ਦਾ ਮੂਲ ਜੋ ਪਰਮੇਸ਼ਰ ਵਾਹਿਗੁਰੂ ਨੇ ਸਾਨੂੰ ਦੇ ਕੇ ਸੰਸਾਰ ਤੇ ਭੇਜਿਆ ਹੈ ਕਿ ਅਸੀਂ ਉਹਨੂੰ ਗਵਾ ਕੇ ਜਾਂ ਇੱਥੇ ਜਿਹੜਾ ਹੈ ਬਿਨਾਂ ਕੋਈ ਪ੍ਰਾਪਤ ਕੀਤੇ ਤੋਂ ਖਰਚ ਕੇ ਤਾਂ ਨਹੀਂ ਜਾ ਰਿਹਾ ਇਹ ਜਦੋਂ ਗੁਰੂ ਦੇ ਕੋਲ ਬੈਠਾਂਗੇ ਤਾਂ ਸਾਨੂੰ ਮਹਾਰਾਜ ਦੱਸਣਗੇ ਵੀ ਤੂੰ ਘਾਟੇ ਵਾਲਾ ਸੌਦਾ ਕੀਤਾ ਹੈ ਕਿ ਲਾਹੇ ਵਾਲਾ ਔਰ ਲਾਹਾ ਕੇਵਲ ਉਸ ਅਕਾਲ ਪੁਰਖ ਵਾਹਿਗੁਰੂ ਦਾ ਨਾਮ ਉਸ ਮਾਲਕ ਦੀ ਬੰਦਗੀ ਉਸ ਸਹਿਬ ਦੀ ਯਾਦ ਵਿੱਚ ਜੁੜ ਕੇ ਸਹਿਬਾਂ ਦੇ ਬਾਕੀ ਜੋ ਕੋਈ ਤੂੰ ਕਰਦਾ ਸੰਸਾਰ ਦੇ ਨਿਭਾਅ ਵਾਸਤੇ ਠੀਕ ਨੇ ਲੇਕਿਨ ਤੇਰੇ ਜੀਵਨ ਦੇ ਵਿੱਚ ਨਾਲ ਨਿਭਣ ਵਾਲਾ ਕੇਵਲ ਪਰਮੇਸ਼ਵਰ ਦਾ ਨਾਮ ਹੈ ਗੁਰੂ ਕਿਰਪਾ ਕਰੇ ਅਸੀਂ ਐਸੇ ਮਾਲਕ ਦੇ ਨਾਮ ਨਾਲ ਜੁੜ ਜਾਈਏ ਤਾਂ ਕਿ ਅਸੀਂ ਆਪਣੇ ਜੀਵਨ ਦਾ ਲਾਹਾ ਕੱਟ ਕੇ ਉਸ ਮਾਲਕ ਦੇ ਦਰ ਤੇ ਜਿੰਨ ਜਾਈਏ ਤੇ ਸਾਡਾ ਵੀ ਮੁੱਖ ਜਿਹੜਾ ਉਜਲਾ ਹੋਵੇ ਜਿਹਨੂੰ ਸਾਹਿਬ ਨੇ ਆਖਿਆ ਜਿੰਨੀ ਨਾਮ ਧਿਆਇਆ ਗਏ ਮੁਸ਼ਕਤ ਕਾਲ ਨਾਨਕ ਤੇ ਮੁੱਖ ਉਜਲੇ ਕਿਰਤੀ ਛੁੱਟੀ ਨਾਲ ਇੰਨੀਆਂ ਬੇਨਤੀਆਂ ਪ੍ਰਵਾਨ ਕਰਿਓ ਬੇਅੰਤ ਭੁੱਲਾਂ ਹੋਈਆਂ ਨੇ ਗੁਰੂ ਦੀ ਸੰਗਤ ਔਰ ਗੁਰੂ ਬਖਸ਼ਣ ਯੋਗ ਹੈ ਬਖਸ਼ ਲੈਣਾ ਜੀ ਵਾਹਿਗੁਰੂ ਜੀ ਕਾ ਖਾਲਸਾ ਵਾਹਿਗੁਰੂ ਜੀ ਕੀ ਫਤਿਹ।